ਸੱਚ ਮੁਬਾਰਕਾਂ ਬਈ, ਤੂੰ ਗੱਡੀ ਲਈ ਆ ਥਾਰ, ਮੈਨੂੰ ਵੈਸੇ ਘੈਂਟ ਬਹੁਤ ਲੱਗਦੀ, ਵੈਰੀ ਗੁੱਡ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮੁਬਾਰਕਾਂ। ਜਦੋਂ ਕੋਈ ਭਰਾ ਮਿਹਨਤ ਕਰਨ ਵਾਲਾ ਭਰਾ ਕੋਈ ਚੀਜ਼ ਲੈ ਕੇ ਆਉਂਦਾ ਤਾਂ ਬੜਾ ਸਵਾਦ ਹੁੰਦਾ ਇਸ ਗੱਲ ਦਾ। ਨਹੀਂ ਮੈਂ ਕੱਪੜਿਆਂ ਤੋਂ ਵੀ ਨਹੀਂ ਹਜੇ ਬੋਰ ਹੋਇਆ, ਜਿਹੜੀ ਮੇਰੇ ਅੱਜ ਜੈਕਟ ਪਾਈ ਹੈ 12-13 ਸਾਲ ਪੁਰਾਣੀ ਹੈ। ਅੱਛਾ, ਇਹ ਤੁਹਾਡੇ ਸਟੋਰ ਦੀ ਹੈ? ਹਾਂ ਬਿਲਕੁਲ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹਿ ਰਿਹਾ ਸੀ ਕਿ ਅੱਜ ਪ੍ਰਿੰਸ ਭਾਜੀ ਬਹੁਤ ਜੱਚ ਰਿਹਾ, ਕਿ ਨਾਰਮਲੀ ਮੈਂ ਤੁਹਾਨੂੰ ਤੁਸੀਂ ਉਹਨਾਂ ਬੰਨ ਠਣ ਕੇ ਨਹੀਂ ਆਉਂਦੇ ਹੈਗੇ, ਉਦਾਂ ਅੱਜ ਤੁਸੀਂ ਪੂਰਾ ਤਿਆਰ ਹੋ ਗਏ? ਅੱਜ ਵੀ ਮੈਂ ਕੋਈ ਪੂਰਾ ਤਿਆਰ ਨਹੀਂ ਹੋ ਕੇ ਆਇਆ ਅੱਜ। ਹੁਣ ਤੂੰ ਦੇਖ ਲੈ ਵੀ ਮੈਂ ਇੱਕ ਕੱਪੜੇ ਤੋਂ 12 ਸਾਲ ਹੋ ਗਏ ਬੋਰ ਨਹੀਂ ਹੋਇਆ, ਤੇ ਫਿਰ ਜਿਹੜੀ ਮੇਰੀ ਜ਼ਿੰਦਗੀ ਆ, ਮੇਰੀ ਲਾਈਫ ਹੈ, ਐਕਟਿੰਗ, ਉਹ ਸਾਰਾ ਕੁਛ, ਮੈਂ ਉਹਦੇ ਤੋਂ ਕਿਵੇਂ? ਨਹੀਂ ਪਰ ਕੱਪੜਾ ਤੁਸੀਂ ਪਿਛਲੇ 12 ਸਾਲਾਂ ਤੋਂ ਰੋਜ਼ ਨਹੀਂ ਨਾ ਪਾ ਰਹੇ। ਮੈਂ ਨੰਗਾ ਥੋੜੀ ਰਹਿੰਦਾ? ਨਹੀਂ ਮਤਲਬ ਇਹ ਕੱਪੜਾ ਨਹੀਂ ਨਾ ਪਾ ਰਹੇ ਯਾਰ, ਦੱਸ ਲੈ। ਉਹ ਕਈ ਵਾਰੀ ਕੀ ਹੁੰਦਾ, ਅਸੀਂ ਬਹੁਤ ਜ਼ਿਆਦਾ ਵੱਡੇ ਸੁਪਨੇ ਦੇਖ ਲੈਂਦੇ, ਉਹ ਪੂਰੇ ਨਹੀਂ ਹੁੰਦੇ, ਅਸੀਂ ਟੁੱਟ ਜਾਂਦੇ। ਇਸ ਲਈ ਛੋਟੇ ਛੋਟੇ ਸੁਪਨੇ ਦੇਖਦੇ ਰਹੋ, ਬੂੰਦ ਬੂੰਦ ਨਾਲ ਹੀ ਸਮੁੰਦਰ ਬਣਦਾ। ਚੱਲੀਏ ਫਿਰ। ਚਲੋ ਜੀ, ਤੁਸੀਂ ਫ੍ਰੀ ਪੀ ਕੇ ਚੱਲੇ ਪੈਸੇ ਦਿੰਦੇ? ਨਹੀਂ ਪੈਸੇ, ਇਹਨਾਂ ਨੂੰ ਪੈਸੇ ਦੇ ਦਿਓ। ਹਾਂਜੀ, ਆ ਆਪਣਾ ਚੈਨਲ ਆ ਵੀਰੇ ਦਾ, ਸਰਦਾਰ ਟੇਕ, ਸਰਦਾਰ ਟੇਕ, ਅਤੇ ਇਹਨੂੰ ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰੋ। ਸੋ ਅੱਜ ਸਾਡੇ ਨਾਲ ਪੰਮਾ ਉਰਫ ਪ੍ਰਿੰਸ ਕਮਲਜੀਤ ਸਿੰਘ ਫਰੋਮ ਵਾਰਨਿੰਗ ਟੂ, ਹੁਣ ਵਾਰਨਿੰਗ ਟੂ ਆ ਰਹੀ ਹੈ, 1 ਨੂੰ ਇੰਨੀ ਸਕਸੈਸ ਮਿਲੀ ਸੀ। ਪ੍ਰਿੰਸ ਜੀ, ਤੁਹਾਨੂੰ ਯਾਦ ਹੈ ਲਾਸਟ ਟਾਈਮ ਤੁਸੀਂ ਮੈਨੂੰ ਕੀ ਕਿਹਾ ਸੀ ਜਦੋਂ ਤੁਹਾਡਾ ਇੰਟਰਵਿਊ ਕੀਤਾ ਸੀ? ਮੈਂ ਕੀ ਕਿਹਾ? ਕੁਛ ਤੁਸੀਂ ਕੁਛ ਕਿਹਾ ਸੀ, ਆਸੇ ਪਾਸੇ ਦੇਖੋ ਤੁਹਾਨੂੰ ਯਾਦ ਆ ਜਾਏਗਾ। ਤੁਸੀਂ ਕਿਹਾ ਸੀ ਵੀ ਅਗਲੀ ਵਾਰ ਜਦੋਂ ਤੁਸੀਂ ਇੰਟਰਵਿਊ ਕਰਨਾ ਨਾ, ਤੁਸੀਂ ਕਾਪੀ ਤੇ ਸਵਾਲ ਲਿਖ ਕੇ ਲਿਆਉਣਗੇ, ਇਸ ਬਾਰੇ ਕਾਪੀ ਲਿਆਉਂਦੇ ਆ। ਵੀ ਜੇ ਮੇਰੀ ਪਸੰਦ ਦੀ ਗੱਲ ਕਰੀਏ ਤਾਂ ਮੈਨੂੰ ਇਹ ਆ ਵੀ ਤੇਰੇ ਹੱਥ 'ਚ ਮੋਬਾਈਲ ਨਾ ਹੁੰਦਾ, ਤੇਰੇ ਹੱਥ 'ਚ ਨਾ ਪੇਜ ਹੁੰਦੇ ਤੇ ਉਹਦੇ ਤੇ ਲਿਖੇ ਹੁੰਦੇ ਉਹ ਸਾਰੇ। ਪਰ ਐਕਟੀ ਹੋਰ ਚੱਕਰ ਪਾਇਆ ਹੋਇਆ। ਕੀ ਚੱਕਰ ਪਾਇਆ? ਡਰਾਈਵ ਕਰਦੇ ਕਰਦੇ ਵੀ ਕੈਮਰਾ ਜਾਂ ਉਵੇਂ ਕਰਕੇ ਚੱਕਰ? ਨਹੀਂ ਨਹੀਂ, ਉਹ ਅਸੀਂ ਆਪ 'ਚ ਧਿਆਨ ਰੱਖੋਗੇ। ਨਹੀਂ ਨਹੀਂ, ਅਸੀਂ ਤੁਹਾਡੇ 'ਚ ਵੀ ਧਿਆਨ ਰੱਖਾਂਗੇ, ਡਰਾਈਵ 'ਚ ਵੀ ਧਿਆਨ ਰੱਖਾਂਗੇ। ਸੋ ਜਦੋਂ ਹੁੰਦਾ ਵੀ ਯੂ ਨੋ ਆਪਣੇ ਇੰਡੀਆ 'ਚ, ਬਾਹਰ ਦਾ ਤਾਂ ਪਤਾ ਨਹੀਂ, ਆਪਣੇ ਇੰਡੀਆ 'ਚ ਇੱਦਾਂ ਹੁੰਦਾ ਵੀ ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ ਨਾ, ਦੋ ਗੱਲਾਂ ਪਹਿਲਾਂ ਜ਼ਰੂਰ ਹੁੰਦੀਆਂ। ਇੱਕ ਤਾਂ ਇਹ ਵੀ ਤੂੰ ਕਿੰਨਾ ਮੋਟਾ ਹੋ ਗਿਆ, ਤੂੰ ਕਿੰਨਾ ਪਤਲਾ ਹੋ ਗਿਆ, ਅਤੇ ਦੂਜੀ ਹੁੰਦੀ ਵੀ ਠੰਡ ਬੜੀ ਹੋ ਗਈ, ਗਰਮੀ ਬੜੀ ਹੋ ਗਈ। ਸੋ ਅੱਜ ਆਈ ਥਿੰਕ ਮੌਕੇ ਦੇ ਹਿਸਾਬ ਨਾਲ ਬਣਦਾ ਵੀ ਠੰਡ ਬੜੀ ਹੋ ਗਈ, ਆਪਾਂ ਨੂੰ ਇਹ ਕਹਿਣਾ ਚਾਹੀਦਾ, ਹੈ ਨਾ? ਸੋ ਮੈਨੂੰ ਯਾਦ ਹੈ ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਅਤੇ ਮਤਲਬ ਠੰਡ ਦੀ ਜਿਹੜੀ ਸਾਡੀ ਸਭ ਤੋਂ ਸਟਰੋਂਗ ਮੈਮਰੀ ਹੈ, ਵੀ ਐਤਵਾਰ ਦਾ ਦਿਨ ਹੁੰਦਾ ਸੀ ਅਤੇ ਐਤਵਾਰ ਦੇ ਐਤਵਾਰ ਮੰਮੀ ਸਿਰ ਧੋਂਦੇ ਹੁੰਦੇ ਸਨ। ਸੋ ਸਿਰ ਧਵਾ ਕੇ ਤੇ ਉਦੋਂ ਬਾਅਦ ਉਹਨਾਂ ਨੇ ਟੀਵੀ ਦੇ ਅੱਗੇ ਬਿਠਾ ਦੇਣਾ, 4 ਵਜੇ ਫਿਲਮ ਆਉਂਦੀ ਹੁੰਦੀ ਸੀ ਮੈਟਰੋ ਡੀਡੀ ਨੈਸ਼ਨਲ ਤੇ। ਤੇ ਸੋ ਜੇ ਮੈਂ ਤੁਹਾਨੂੰ ਪੁੱਛਾਂ ਤੁਹਾਡੇ ਚਾਈਲਡਹੁੱਡ ਦੀ ਠੰਡ ਦੀ ਸਭ ਤੋਂ ਸਟਰੋਂਗ ਮੈਮਰੀ ਕਿਹੜੀ, ਜਿਹੜੀ ਮਤਲਬ ਤੁਹਾਨੂੰ ਕਦੇ ਨਹੀਂ ਭੁੱਲ ਸਕਦੀ? ਸਾਡੇ, ਮੈਨੂੰ ਯਾਦ ਆ ਵੀ ਅਸੀਂ ਖੇਤ ਗਏ ਪੱਠੇ ਵੱਢਣ, ਓਕੇ, ਤੇ ਬਰਸੀਨ ਵੱਢਦੇ ਹੋਏ ਸੀ। ਅੱਛਾ। ਤੇ ਮੇਰੇ ਦਾਤੀ ਵੱਜ ਗਈ ਉਂਗਲ ਤੇ। ਅੱਛਾ। ਤੇ ਉਦੋਂ ਠੰਡ ਇੰਨੀ ਸੀਗੀ ਵੀ ਉਹ ਨਾ ਜੰਮ, ਬਹੁਤ ਛੇਤੀ ਜੰਮ ਗਿਆ, ਜ਼ਿਆਦਾ ਨਿਕਲਿਆ ਨਹੀਂ। ਅੱਛਾ। ਤੇ ਥੋੜੇ ਜਿਹੇ ਚਿਰ ਬਾਅਦ ਹੀ ਬ੍ਰਦਰ ਮੇਰੇ ਆਏ, ਮੈਂ ਕਿਹਾ ਮੇਰੇ ਦਾਤੀ ਵੱਜ ਗਈ, ਕਹਿੰਦੇ ਕੋਈ ਨੀ ਇੱਥੋਂ ਸ਼ਲਗਮ ਪੱਟ ਕੇ ਖਾ ਲਾ। ਮੇਰਾ ਧਿਆਨ ਬਣ ਗਿਆ, ਉੱਥੋਂ ਚੱਕੀ ਸ਼ਲਗਮ ਕੱਢਿਆ, ਧੋਤਾ, ਚਲੋ ਜੀ ਛਿੱਲ ਕੇ ਦੰਦਾਂ ਨਾਲ ਉਹਨੂੰ ਖਾ ਲਿਆ। ਤੁਸੀਂ ਸੱਟ ਭੁੱਲ ਗਏ? ਸੱਟ ਭੁੱਲ ਗਏ। ਜੇ ਭੁੱਲੇ ਹੁੰਦੇ ਤੁਹਾਨੂੰ ਅੱਜ ਕਿਵੇਂ ਯਾਦ ਆਉਂਦੀ? ਇਹ ਤਾਂ ਵੀ ਤੂੰ ਯਾਦ ਕਰਾਈ। ਅੱਛਾ। ਸੋ ਇਹ ਤਾਂ ਹੋ ਗਈ ਠੰਡ ਦੀ ਗੱਲ, ਹੁਣ
ਆਪਾਂ ਨਾ ਗੱਲ ਕਰਨੇ ਆ ਕਿ ਐਕਟਰਸ ਦਾ ਜਿਹੜਾ ਸੁਪਨਿਆਂ ਦਾ ਸ਼ਹਿਰ ਹੈ ਉਹ ਬੰਬੇ ਆ, ਹਨਾ, ਪਰ ਪੰਜਾਬੀ ਐਕਟਰਸ ਦੇ ਜ਼ਿਆਦਾ ਸੁਪਨੇ ਮੇਰੇ ਹਿਸਾਬ ਨਾਲ ਇੱਥੇ ਪੂਰੇ ਹੁੰਦੇ ਆ, ਚੰਡੀਗੜ੍ਹ ਮੋਹਾਲੀ ਚ। ਹਾਂ, ਸੋ ਜੇ ਮੈਂ ਕਹਾਂ ਵੀ ਚੰਡੀਗੜ੍ਹ ਦੀ ਤੁਹਾਡੀ ਇਸ ਸਿਟੀ ਬਾਰੇ, ਜੇ ਮੈਂ ਤੁਹਾਡੇ ਤੋਂ ਪੁੱਛਾਂ ਵੀ ਇਹ ਸ਼ਹਿਰ ਦੀ ਚੰਡੀਗੜ੍ਹ ਮੋਹਾਲੀ ਦੀ ਸਭ ਤੋਂ ਵਧੀਆ ਗੱਲ ਤੁਹਾਨੂੰ ਕਿਹੜੀ ਲੱਗਦੀ ਹੈ? ਸਭ ਤੋਂ ਵਧੀਆ ਗੱਲ ਮੈਨੂੰ ਇਹੀ ਲੱਗਦੀ ਹੈ ਵੀ ਸਕੂਨ ਕੂਲ, ਜਦੋਂ ਹੀ ਆਪਾਂ ਉੱਥੇ ਲਿਖਿਆ ਨੀ ਉੱਥੇ ਵੈਲਕਮ ਟੂ ਚੰਡੀਗੜ੍ਹ, ਹਾਂਜੀ, ਉਹ ਉੱਥੋਂ ਆਪਾਂ ਗਾਂ ਉੱਧਰ ਵੜਦੇ ਜੇ ਹਾਂ ਤਾਂ ਉਹਦੀ ਜੇ ਗਰਮੀਆਂ ਚ ਆਈਏ ਤਾਂ ਛਾਂ ਦਾ ਸਵਾਦ ਜਾਣ ਲੱਗੇ, ਅੱਛਾ, ਸਰਦੀਆਂ ਚ ਆਈਏ ਤਾਂ ਜਿਹੜਾ ਉੱਥੇ ਆਲਾ ਦੁਆਲਾ ਮਾਹੌਲ, ਓਕੇ, ਸਫਾਈ, ਫੁੱਲ ਬੂਟੇ, ਉਹ ਸਾਰਾ ਕੁਛ ਉਹ ਤੁਹਾਨੂੰ ਵਧੀਆ ਲੱਗਦਾ? ਹਾਂ, ਤੇ ਜੇ ਮੈਂ ਕਹਾਂ ਵੀ ਇੱਕ ਚੀਜ਼ ਜਿਹੜੀ ਚੰਡੀਗੜ੍ਹ ਨੂੰ ਕੰਮ ਕਰਨ ਦੀ ਲੋੜ ਹੈ ਉਹ ਕਿਹੜੀ ਹੈ? ਚੰਡੀਗੜ੍ਹ ਤਾਂ ਯਾਰ ਚੰਡੀਗੜ੍ਹ ਹੀ ਹੈ, ਚੰਡੀਗੜ੍ਹ ਨੂੰ ਕੰਮ ਕਰਨ ਦੀ ਲੋੜ ਨਹੀਂ, ਮਤਲਬ ਬੈਸਟ ਪਰਫੈਕਟ ਸਿਟੀ ਹੈ, ਵਧੀਆ ਘੈਂਟ ਚੀਜ਼ ਹੈ, ਵਧੀਆ ਚੀਜ਼, ਸਹੀ ਗੱਲ ਹੈ, ਸਮਾਰਟ ਸਿਟੀ ਹੈ ਚੰਡੀਗੜ੍ਹ, ਸਮਾਰਟ ਹੈ, ਅਫਸਰ ਕਿੱਡੇ ਵੱਡੇ, ਕਹਿੰਦੇ ਆ ਵੀ ਜਦੋਂ ਚੰਡੀਗੜ੍ਹ ਵਸਾਇਆ, ਹਾਂਜੀ, ਤਾਂ ਉਦੋਂ ਇੱਥੇ ਅਫਸਰਾਂ ਨੂੰ ਹੋਰ ਜਗ੍ਹਾ ਦਿੱਤੀ ਗਈ, ਤੁਸੀਂ ਦੇਖੋ ਵੀ ਲੇਕ ਉੱਧਰਲੇ ਪਾਸੇ ਵੀ ਘੈਂਟ ਘੈਂਟ ਬੰਦੇ ਆ ਜਿਹੜੇ ਪੁਰਾਣੇ ਇੱਥੇ ਰਹਿੰਦੇ ਨੇ ਵੱਡੇ ਵੱਡੇ ਅਫਸਰ, ਹਾਂਜੀ, ਜਦੋਂ ਆਪਾਂ ਸੀ ਉਦੋਂ ਨਿੱਕੇ ਹੁੰਦੇ ਸੀ ਤਾਂ ਸਾਡੇ ਕਿਤੇ ਮੁਹੱਲੇ 'ਚ ਕਿਸੇ ਦੇ ਰਿਸ਼ਤੇਦਾਰ ਨੇ ਆਉਣਾ ਵੀ ਇਹ ਚੰਡੀਗੜ੍ਹੋਂ ਆ ਤੇ ਸਾਨੂੰ ਐਂ ਲੱਗਦਾ ਹੁੰਦਾ ਸੀ, ਉਹ ਸਮਾਰਟ ਵੀ ਬੜੇ ਹੁੰਦੇ, ਕੱਪੜੇ ਵੀ ਉਹਨਾਂ ਦੇ ਬਹੁਤ ਘੈਂਟ ਹੁੰਦੇ, ਪਰ ਚੰਡੀਗੜ੍ਹ ਵੀ ਬਾਹਰ ਵਰਗਾ ਸੀ, ਹਾਂ ਵੀ ਉਹ ਨਹੀਂ ਹੈ ਵੀ ਫਰਕ, ਤੁਸੀਂ ਜਿਹੜੇ ਪੁਰਾਣੇ ਚੰਡੀਗੜ੍ਹ ਵਾਲੇ ਵੀਰੇ ਤੁਸੀਂ ਕੋਈ ਸਰਦਾਰ ਬੰਦਾ ਦੇਖੋ, ਥੋੜੇ ਥੋੜੇ ਵਾਲ ਚਿੱਟੇ ਜਿਹੇ ਤੇ ਐ ਪ੍ਰੋਪਰ ਸਮਾਰਟਨੈਸ ਅਲੱਗ ਹੀ ਹੁੰਦੀ ਸੀ, ਟੌਰਚ ਲੈਂਦੇ ਆ, ਹੁਣ ਤਾਂ ਨਹੀਂ ਮੈਨੂੰ ਪਤਾ ਬਾਲਾ ਉਧਰ ਨਹੀਂ, ਨਹੀਂ ਹੁਣ ਤਾਂ ਖੈਰ ਪਿੰਡਾਂ ਵਾਲੇ ਵੀ ਬਣ ਕੇ ਰਹਿੰਦੇ ਆ ਨਾ, ਹਾਂ ਇਹ ਹੈ, ਉਦੋਂ ਸਿਰਫ ਉਦੋਂ ਤਾਂ ਯਾਰ ਜਿਹੜਾ ਚੰਡੀਗੜ੍ਹ ਦਾ ਮਾਹੌਲ ਸੀ ਵੱਖਰਾ ਹੀ ਸੀ। ਸੋ ਹੁਣ ਮੜੀ ਵਾਰਨਿੰਗ ਦੀ ਗੱਲ ਕਰ ਲਈ ਵੀ ਮੈਨੂੰ ਸਟ੍ਰਿਕਟ ਇਨਸਟਰਕਸ਼ਨ ਮਿਲੀ ਹੈ ਵੀ ਸਿਰਫ ਫਿਲਮ ਬਾਰੇ ਗੱਲ ਕਰਨੀ ਹੈ, ਨਹੀਂ ਨਹੀਂ ਕੋਈ ਨਹੀਂ ਆਪਾਂ ਫਿਲਮ ਬਾਰੇ ਵੀ ਕਰਨੇ ਆ। ਸੋ ਜੇ ਮੈਂ ਕਹਾਂ ਵੀ ਜਿਵੇਂ ਇੱਕ ਐਵਰੇਜ ਬੰਦੇ ਦਾ ਜਿਹੜਾ ਦਿਨ ਹੁੰਦਾ ਵੀ ਸਵੇਰੇ ਉੱਠ ਕੇ ਬੁਰਸ਼ ਕਰਨਾ, ਕੰਮ ਤੇ ਜਾਣਾ, ਫਲਾਣੀ ਫਲਾਣੀ ਚੀਜ਼ਾਂ ਹੁੰਦੀਆਂ, ਜੇ ਮੈਂ ਕਹਾਂ ਵੀ ਪੰਮੇ ਦੀ ਲਾਈਫ ਦਾ ਇੱਕ ਐਵਰੇਜ ਦਿਨ ਕਿੱਦਾਂ ਦਾ ਹੁੰਦਾ, ਉਹ ਕੀ ਕੀ ਕਰਦਾ ਪੂਰੇ ਦਿਨ 'ਚ? ਪੰਮਾ ਵੀ ਬੰਦਾ ਹੀ ਹੈ, ਪੰਮਾ ਕਿਹੜਾ ਨਹੀਂ, ਦੱਸ ਪੰਮਾ ਕੁਛ ਤੇ ਵੱਖਰਾ ਕਰਦਾ ਨਾ ਵੀ ਸਾਰੇ ਉਹਨੂੰ ਇੰਨਾ ਪਿਆਰ ਕਰਦੇ ਆ। ਦੇਖੋ ਸਵੇਰੇ ਉੱਠੀਦਾ, ਓਕੇ, ਤੇ ਉੱਠ ਕੇ ਐਕਸਰਸਾਈਜ਼ ਦਾ ਥੋੜਾ ਮੈਨੂੰ ਹੁੰਦਾ ਵੀ ਚਾਹੇ ਟ੍ਰੈਡਮਿਲ ਤੇ ਥੋੜਾ ਟਾਈਮ ਲਾ ਲਾ, ਹਲਕੇ ਹਲਕੇ ਦੂਜੀ ਐਕਸਰਸਾਈਜ਼ ਕਰ ਲਾ, ਇਹਦਾ ਮੇਰਾ ਥੋੜਾ ਜਿਹਾ ਮੁੱਦਾ ਹੁੰਦਾ। ਅੱਛਾ, ਹਾਂ, ਤੇ ਪਾਠ ਲਾ ਲਈਦਾ, ਠੀਕ ਹੈ, ਤੇ ਜਦੋਂ ਘਰੇ ਜ਼ਿਆਦਾਤਰ ਹੁੰਦਾ ਮੈਂ ਤੇ ਪਰਨਾ ਜ਼ਿਆਦਾ ਬੰਨ ਕੇ ਰੱਖਦਾ। ਅੱਛਾ, ਬਸ ਉੱਠ ਕੇ ਤੇ ਨਾ ਪਰਨਾ ਬੰਨ ਕੇ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਬੜਾ ਚੰਗਾ ਲੱਗਦਾ, ਬੰਨ ਕੇ ਤੇ ਪਾਠ ਲਾ ਕੇ ਰਾਜੂਰੋਜ ਕਰਕੇ ਤੇ ਉਹ ਚਲੋ ਜੀ ਐਕਸਰਸਾਈਜ਼, ਉਸ ਤੋਂ ਬਾਅਦ ਮਾੜਾ ਮੋਟਾ ਜਿਹੜਾ ਖਾਣਾ ਪੀਣਾ ਖਾ ਲਿਆ, ਬਦਾਮ ਜੇ ਖਾ ਲਏ, ਦਸ ਬਦਾਮ ਜੇ ਖਾ ਲਏ, ਹਾਂ, ਇਹ ਤਾਂ ਫਿਰ ਪੰਮਾ ਇੰਨਾ ਸਮਾਰਟ ਹੈ, ਨਹੀਂ ਸਮਾਰਟ, ਇੰਟੈਲੀਜੈਂਟ ਹੈ, ਇੰਨਾ ਦੁਸ਼ਮਣ ਤੋਂ ਦੋ ਕਦਮ ਅੱਗੇ ਤੁਰਦਾ ਹੈ, ਤੇ ਬਸ ਉਦੋਂ ਨੂੰ ਫਿਰ ਟਾਈਮ ਜਿਹਾ ਹੋ ਜਾਂਦਾ ਇੱਧਰੋਂ ਅਮਨ ਦਾ ਜਾਂ, ਅੱਛਾ, ਦੋਨੇ ਹੀ ਅਮਨ ਟੱਕਰੇ ਵੇ ਮੈਨੂੰ, ਹੰਬਲ 'ਚ ਵੀ ਅਮਨ ਆ ਜਿਹੜਾ ਹੁਣ ਸਾਰਾ ਕਰਾਈ ਜਾਂਦਾ, ਤੇ ਜਿਹੜਾ ਮੇਰਾ ਕੰਮ ਦੇਖਦਾ ਮੇਰਾ ਬਚਪਨ ਦਾ ਦੋਸਤ ਆ ਅਮਨ ਚੀਮਾ, ਉਹ ਸਾਰਾ ਧਿਆਨ ਤੂੰ ਰੱਖਦਾ, ਸੋ ਅਮਨ ਹੀ ਸੰਭਾਲ ਸਕਦੇ ਆ, ਅਮਨ ਹੀ ਸੰਭਾਲ ਸਕਦੇ ਆ, ਤੇ ਬਸ ਉਧਰੋਂ ਬਸ ਇੱਧਰ ਆ ਗਏ ਆਫਿਸ ਜਾਂ ਮੀਟਿੰਗਾਂ ਹੋ ਗਈਆਂ, ਨਹੀਂ ਮੀਟਿੰਗ ਕੋਈ ਤੇ ਉਵੇਂ ਕਰਕੇ, ਨਹੀਂ ਤਾਂ ਫਿਰ ਇਹ ਹੁੰਦਾ ਵੀ ਚਲੋ ਯਾਰ ਸਾਰੇ ਜਣੇ ਮੁੰਡੇ ਇਕੱਠੇ ਹੋ ਕੇ ਅਸੀਂ ਆਪਸ 'ਚ ਉੱਥੇ ਨੈੱਟਫਲਿਕਸ 'ਤੇ ਕੋਈ ਫਿਲਮ ਦੇਖਣ ਲੱਗ ਗਏ, ਉੱਥੇ ਡਿਸਕਸ਼ਨ ਚੱਲ ਪਈ, ਵਾਹਿਗੁਰੂ ਦੀ ਮਿਹਰ ਨਾਲ ਅਮਨ ਆਰ ਕੇ ਅਸੀਂ ਜਿੱਥੇ ਰਹਿੰਦੇ ਹਾਂ ਉੱਥੇ
ਵੀ ਇਕੱਠੇ ਹੋਏ ਰਹਿੰਦੇ ਆ, ਕੋਟਕਪੁਰਿਓਂ ਕੋਈ ਆਇਆ ਹੀ ਰਹਿੰਦਾ ਪੰਜ ਚਾਰ ਜਣੇ, ਜਿਵੇਂ ਪਿੰਡਾਂ ਵਾਲੇ ਸ਼ਹਿਰ 'ਚ ਆਏ ਰਹਿੰਦੇ ਸੀ, ਚੰਡੀਗੜ੍ਹ 'ਤੇ ਕੋਈ ਨਾ ਕੋਈ ਆਇਆ ਹੀ ਹੁੰਦਾ, ਉਹ ਤਾਂ ਹੈ, ਉਹ ਹੁੰਦੇ ਹੀ ਆ ਪੰਜ ਸੱਤ ਜਣੇ ਤੇ ਫਿਰ ਫਿਲਮ ਦੇਖ ਲਈ, ਕੋਈ ਆਹ ਦੇਖ ਲਿਆ, ਵੈਬ ਸੀਰੀਜ਼ ਨਵੀਂ ਆਈ ਆਹ ਦੇਖੋ ਆਹ ਦੇਖੋ, ਆਪਣੇ ਲੈਵਲ ਤੇ ਕੁਝ ਰਿਸਰਚ ਕੀਤਾ ਵੀ ਫਿਲਮ ਬਾਰੇ, ਪਹਿਲੇ ਭਾਗ ਬਾਰੇ, ਤੇ ਮੈਨੂੰ ਕਈ ਇਹੋ ਜਿਹੀਆਂ ਗੱਲਾਂ ਪਤਾ ਚੱਲੀਆਂ ਜਿਨ੍ਹਾਂ ਤੇ ਮੈਨੂੰ ਤਬਾਰ ਨਹੀਂ ਹੋਇਆ, ਸੋ ਮੈਂ ਤੁਹਾਡੇ ਤੋਂ ਪੁੱਛਾਂਗਾ, ਤੁਸੀਂ ਦੱਸਣੀਆਂ ਵੀ ਕਿਹੜੀ ਕਿਹੜੀ ਸੱਚ ਹੈ ਤੇ ਕਿਹੜੀ ਕਿਹੜੀ ਨਹੀਂ। ਸੋ ਜਦੋਂ ਆਪਾਂ ਪਿਛਲੀ ਵਾਰ ਇੰਟਰਵਿਊ ਕੀਤਾ ਤੁਸੀਂ ਮੈਨੂੰ ਦੱਸਿਆ ਵੀ ਜਦੋਂ ਮੈਂ ਕਿਹਾ ਵੀ ਤੁਸੀਂ ਜਾਂਦੇ ਹੋ ਪਬਲਿਕ ਦੇ ਵਿੱਚ ਪੰਮਾ ਜਦੋਂ ਜਾਂਦਾ ਤੇ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ, ਤੁਸੀਂ ਕਹਿੰਦੇ ਵੀ ਉਦਾਂ ਤਾਂ ਸਾਰਾ ਨੋਰਮਲ ਹੀ ਹੁੰਦਾ, ਪਰ ਉਹ ਕਹਿੰਦੇ ਨੇ ਵੀ ਤੂੰ ਪੰਮਾ ਤਾਂ ਕਾਲੂ ਜਿਹਾ, ਤੂੰ ਤਾਂ ਗੋਰਾ ਬਹੁਤ ਹੈ, ਆਹ ਡੀ ਲੋਕ ਮੰਨਦੇ। ਉਹ ਮੇਰੇ ਨਾਲ ਨਾਲੇ ਤਾਂ ਫੋਟੋ ਕਰਾਈ ਜਾਣਾ, ਨਾਲੇ ਕਹਿੰਦੇ ਪਤੰਦਰਾ ਤੂੰ ਤਾਂ ਗੋਰਾ ਹੀ ਬਹੁਤ ਹੈ, ਵੀ ਅਸੀਂ ਤਾਂ ਤੈਨੂੰ ਸਮਝਦੇ ਸੀ ਤੂੰ ਕਾਲੂ ਜਿਹਾ, ਤੂੰ ਤਾਂ ਗੋਰਾ ਹੀ ਬਹੁਤ ਹੈ। ਸੋ ਮੈਨੂੰ ਪਤਾ ਚੱਲਿਆ ਵੀ ਤੁਸੀਂ ਪਹਿਲੇ ਭਾਗ ਦੇ ਲਈ ਮਤਲਬ ਮੇਕਅਪ ਦਾ ਇਸਤੇਮਾਲ ਨਹੀਂ ਸੀ ਕੀਤਾ, ਹਾਂ ਜਿਹੜਾ ਅਸਲ ਵਿੱਚ ਧੁੱਪੇ ਫਿਰੇ ਸੀ ਸੀਗਾ ਉਹਦੇ 'ਚ, ਉਹਦੇ 'ਚ ਉਸ ਤੋਂ ਬਾਅਦ ਤਾਂ ਫਿਰ ਕੀਤਾ ਸੀ। ਉਦੋਂ ਮੈਂ ਜਿਹੜੇ ਪੰਜ ਸੱਤ ਦਿਨ ਲਾਏ ਸੀਗੇ ਲੂ 'ਚ ਧੁੱਪੇ, ਮੋਟਰਸਾਈਕਲ ਸਾਈਕਲ ਸੁਕਲ ਭਜਾ ਕਰਕੇ, ਉਹ ਮੈਂ ਉਦੋਂ ਕੀਤਾ ਸੀ, ਮਤਲਬ ਇਹ ਸੱਚ ਸੱਚ ਹੈ। ਸੋ ਇਸ ਵਾਰ ਵੀ ਕੋਈ ਇਹੋ ਜਿਹੀ ਉੱਦਾਂ ਦੀ ਤਿਆਰੀ ਸਟ੍ਰਿਕਟ ਲੈਵਲ ਦੀ ਕੀਤੀ ਗਈ ਹੈ ਜਾਂ ਨਹੀਂ? ਦੇਖੋ ਇਹ ਹੋ ਜਾਂਦੀ ਹੁੰਦੀ ਹੈ, ਤਿਆਰੀ ਵਾਲਾ ਮੇਰਾ ਚੱਕਰ ਨਹੀਂ ਹੁੰਦਾ ਵੀ ਉਹ ਐਟ ਅ ਟਾਈਮ ਹੀ ਜਦੋਂ ਗੱਲ ਕੀ ਐਟ ਅ ਟਾਈਮ ਦਿਮਾਗ 'ਚ ਆ ਕਿ ਮੈਂ ਮੋਟਰਸਾਈਕਲ ਚੱਕਿਆ ਗੇੜਾ ਕਰਤਾ, ਪਤਾ ਮੈਨੂੰ ਸੀਗਾ ਵੀ ਐਂ ਹੋ ਜਾਂਦੇ ਆ ਵੀ ਮੈਂ ਕਾਲਾ ਹੋ ਜਾਂਦਾ, ਕਿਉਂਕਿ ਜਦੋਂ ਕਿਤੇ ਉੱਥੇ ਦੁਪਹਿਰੇ ਫਿਰਦੇ ਨੇ ਤੇ ਪਰਨਾ ਪੁਰਨਾ ਬੰਨ ਲਿਆ ਹਨਾ, ਤੇ ਉਹ ਫਿਰਦੇ ਤੇ ਉਹ ਛਪ ਜਾਂਦਾ ਹੁੰਦਾ ਸੀ ਮੇਰੇ, ਅੱਛਾ ਮੈਂ ਇੱਥੋਂ ਫੜਿਆ ਜਾਂਦਾ ਸੀ, ਮੰਮੀ ਨੇ ਕਹਿਣਾ ਦੂਰ ਜਾ ਕੇ ਆਈ ਆ ਕਿਤੇ ਤੁਸੀਂ, ਹਨਾ ਮਾਹੌਲ ਚ ਐਤਕੀ ਅਸੀਂ ਬੈਂਟੀਆਂ ਬੂੰਟੀਆਂ ਨੀ ਲਈਆਂ ਤੇ ਇੱਕੋ ਕਮਰੇ ਦੇ ਵਿੱਚ ਫਿਰ ਅਸੀਂ ਬਹਿ ਜਾਂਦੇ ਸੀ ਸਾਰੇ ਜਾਣੇ। ਜਿਹੜੀ ਮੈਨੂੰ ਸਭ ਤੋਂ ਕਮਾਲ ਦੀ ਗੱਲ ਲੱਗੀ, ਪਾਲੀ ਅਰਕੇ, ਚੀਮੇ, ਪ੍ਰਦੀਪ ਅਰਕੇ, ਰਾਜ ਚਿੰਜਰ, ਇੰਦਰ, ਬਹੁਤ ਜਿੰਨੇ ਜਾਣੇ ਬੋਲੀ ਯਾਰ, ਉਹ ਕਮਰੇ 'ਚ ਇੱਕ ਕਮਰੇ 'ਚ ਰਹੇ ਸੀ। ਅੱਛਾ ਇਹ ਵੀ ਮੈਨੂੰ ਗੱਲ ਪਤਾ ਚੱਲੀ ਵੀ ਪਹਿਲੀ ਵਾਰ ਜਦੋਂ ਪਹਿਲਾਂ ਆਪਾਂ ਵਾਰਨਿੰਗ ਬਣਾਈ ਹੈ ਉਦੋਂ ਬਜਟ ਘੱਟ ਸੀ ਤੇ ਵੈਨਿਟੀ ਵਗੈਰਾ ਨਹੀਂ ਸੀ ਹੈਗੀ। ਨਹੀਂ ਉਦੋਂ ਤਾਂ ਜਮਾਂ ਹੀ ਨਹੀਂ ਕੁਛ ਸੀਗਾ, ਉਦੋਂ ਤਾਂ ਕਾਰ 'ਚ ਬਹੁਤ ਗਰਮੀ ਹੁੰਦੀ ਸੀ, ਕਾਰ ਦੇ ਵਿੱਚ ਮੈਂ ਲਿਬੜਿਆ ਵਾ ਬਹੁਤ ਹੁੰਦਾ ਸੀ। ਅੱਛਾ ਕਾਰ ਵਾਲਾ ਵਿੱਚ ਬਹਿਣਾ ਔਖਾ ਹੁੰਦਾ ਸੀ, ਮਿਹਨਤ ਮੁਹਨਤ ਕਰਕੇ ਉਹਨੂੰ ਮੈਂ ਤੇ ਅਲਪੇਸ਼ ਨੇ ਕਿਹਾ ਕਰਨਾ ਅਭੀ ਵੀ ਨਾਲ ਹੁੰਦਾ ਸੀ, ਫਿਰ ਅਸੀਂ ਕੱਪੜਾ ਕੁਪੜਾ ਵਿਛਾ ਕੇ ਨਾ ਪਿੱਛੇ ਬਹਿ ਕੇ ਕਰਾ ਦਿੰਦੇ ਸੀਗੇ। ਐਤਕੀ ਵੀ ਬੇਇੱਜ਼ਤੀ ਹੋਇਆ ਥੋੜ੍ਹਾ ਜਿਹਾ ਵੀ ਰਾਜਸਥਾਨ ਸ਼ੂਟ ਕਰਨਾ ਸੀ, ਜੇਲ੍ਹ 'ਤੇ ਬਹੁਤ ਪੈਸੇ ਲੱਗੇ ਸੀ, ਸਾਨੂੰ ਥੋੜ੍ਹਾ ਜਿਹਾ ਲੱਗਣ ਲੱਗ ਗਿਆ ਵੀ ਹਾਂ ਫਿਰ ਥੋੜ੍ਹੇ ਦਿਨਾਂ ਲਈ ਵੀ ਚੱਕ ਦਿਓ ਬਈ ਉਹ ਵੈਂਟੀਆਂ ਨੂੰ ਵੀ ਚਲੋ ਜੋ ਬਚਦਾ ਉਹ ਤਾਂ ਬਚਾਇਆ ਜਾਵੇ। ਅੱਛਾ ਫਿਰ ਵੈਂਟੀ ਵੁੰਟੀ ਐਤਕੀ ਵੀ ਨਹੀਂ ਉਨੀ ਚੱਲੀ? ਐਤਕੀ ਕਹਿੰਦੇ ਕਿ ਪਿਛਲੀ ਵਾਰ ਅਸਲ 'ਚ ਬਾਈ ਕਹਿੰਦੇ ਪਹਿਲੀ ਵਾਰੀ ਤੁਹਾਡਾ ਉਵੇਂ ਜੀ ਐਤਕੀ ਮਾਹੌਲ ਜਿਹਾ ਬਣਿਆ ਹੋਇਆ, ਤੂੰ ਵੈਂਟੀਆਂ ਬੂੰਟੀਆਂ ਦੇ ਹੁਣ ਤੂੰ ਗਿੱਜ ਚੁੱਕਿਆ ਪੂਰਾ ਵੀ ਨਹੀਂ ਆਏ ਨੀ, ਪਰ ਉਹ ਮਨ ਨਹੀਂ ਕਰਦਾ ਸੀ ਵੀ ਰਲੇ ਵੇ ਸੀ ਨਾ ਸਾਰੇ ਜਣੇ, ਤੂੰ ਵੈਂਟੀਆਂ 'ਚ ਬਹਿ ਕੇ ਗੱਲ ਹੀ ਨਹੀਂ ਹੁੰਦੀ ਸੀ। ਨਹੀਂ ਉਹ ਕਹਿੰਦੇ ਕਿ ਪਹਿਲੇ ਭਾਗ ਵਿੱਚ ਜਦੋਂ ਵੈਨਿਟੀ ਵਗੈਰਾ ਨਹੀਂ ਇਸਤੇਮਾਲ ਕੀਤੀ ਤੇ ਉਦੋਂ ਇੱਦਾਂ ਹੋਇਆ ਵੀ ਸਿੱਖਿਆ ਬਹੁਤ ਹੈ ਕਿ ਆਪਾਂ ਦੂਜੇ ਕਿਰਦਾਰਾਂ ਦੇ ਵੀ ਸੀਨਸ ਦੇਖਦੇ ਹੁੰਦੇ ਸੀ, ਕਿਉਂਕਿ ਆਪਾਂ ਵੈਨਿਟੀਜ਼ ਤਾਂ ਬਹਿੰਦੇ ਨਹੀਂ ਸੀ ਹੈਗੇ, ਇੱਕ ਦੂਜੇ ਦੇ ਬਿਲਕੁਲ ਇੱਕ ਦੂਜੇ ਦੇ ਆਪਾਂ ਦੇਖਣਾ ਤੇ ਉਹਦੇ ਨਾਲ ਆਪਾਂ ਨੂੰ ਬਹੁਤ ਕੁਝ ਸਿੱਖਿਆ, ਫਿਰ ਆਪਣੇ ਕਿਰਦਾਰ ਬਾਰੇ ਨਹੀਂ ਦੂਜਿਆਂ ਦੇ ਕਿਰਦਾਰਾਂ ਬਾਰੇ ਬੜਾ ਕੁਝ ਪਤਾ ਚੱਲਦਾ ਸੀ, ਤੇ ਫਿਰ ਉਹ ਆਪਣੇ 'ਚ ਕਿਵੇਂ ਅਪਲਾਈ ਕਰਨਾ ਹੈ ਕਿ ਹੁਣ ਜੇ ਇਹ ਐਵੇਂ ਦਾ ਕੈਰੈਕਟਰ ਹੈ ਤੇ ਹੁਣ ਮੈਂ ਇਹਦੇ ਰਿਸਪੋਂਸ ਜਿਹੜਾ ਆਪਣਾ ਕਰਨਾ ਉਹ ਕਿਵੇਂ ਦਾ ਹੋਏਗਾ, ਉਹਦਾ ਫਾਇਦਾ ਮੈਂ ਨਹੀਂ ਤਾਂ ਮੇਰਾ ਦਿਮਾਗ ਇੰਨਾ ਤਾਂ ਨਹੀਂ ਚੱਲਦਾ ਸੀ,
ਪਰ ਵੈਸੇ ਹੀ ਐ ਹੁੰਦਾ ਸੀਗਾ ਵੀ ਚਲੋ ਯਾਰ ਬੈਠੇ ਆ ਗੱਲਾਂ ਬਾਤਾਂ ਮਾਰੀਆਂ ਨੇ, ਅੱਛਾ ਵੀ ਵੈਂਟੀ ਚ ਬਹਿ ਕੇ ਮਾਹੌਲ ਜਾ ਨਹੀਂ ਉਵੇਂ ਹੁੰਦਾ, ਤੇ ਇੱਥੇ ਬਹਿ ਕੇ ਪਤਾ ਹੀ ਨਹੀਂ ਲੱਗਦਾ ਵੀ ਉਹ ਸੌ ਗੱਲਾਂ ਵੀ ਲੈਣ ਚ ਕਿਹੜਾ ਲਾਉਂਦੇ ਪਏ ਆ ਕਰਦੇ, ਹਾਲਾਂਕਿ ਮੇਰਾ ਇੱਧਰ ਧਿਆਨ ਨਹੀਂ ਨਾ ਮੇਰਾ ਕੰਮ ਨਹੀਂ, ਤੇ ਵੈਸੇ ਹੀ ਤੁਹਾਨੂੰ ਦੋਨੋਂ ਖੁਸ਼ੀ ਜੀ ਹੁੰਦੀ ਵੀ ਅੱਛਾ 16 MM ਵੀ ਹੁੰਦਾ ਵੀ ਹੁੰਦਾ ਵੀ ਹੁੰਦਾ, ਮੈਨੂੰ ਪਿੱਛੇ ਜੇ ਪਤਾ ਲੱਗਿਆ ਵੀ ਜੇ ਕਲੋਜ ਲੈਣਾ ਤਾਂ ਕਿਹੜਾ ਲਈਦਾ, ਅੱਛਾ ਬ੍ਰੇਕਾ ਫਾਈਟ ਉਹ ਇਹਦੇ ਚ ਵਾਰਨਿੰਗ 2 ਦੇ ਵਿੱਚ ਕੀਤੀ, ਤੇ ਉਹ ਨਾ ਜਦੋਂ ਐਂ ਕਰਦੇ ਸੀ ਤੇ ਬੜੀ ਸ਼ਾਰਪ ਨਿਕਲੀ, ਮੈਂ ਦੱਸੂ ਮੈਂ ਪੁੱਛਣਾ ਐਸਾ ਜੀ ਵੀ ਭੈਣ ਪਾਈ ਜਾਂ ਇੰਨੀ ਸ਼ਾਰਪ, ਕਹਿੰਦੇ ਟੈਕਨੀਕਲੀ ਚੀਜ਼ ਮੈਂ ਕਿਵੇਂ, ਕਹਿੰਦੇ ਆਮ 24 ਫਰੇਮ 'ਤੇ ਕੀਤੇ ਹਨ, ਮੈਂ ਹਾਂਜੀ, ਕਹਿੰਦੇ 23 ਫਰੇਮ 'ਤੇ ਸ਼ੁਰੂ, ਅੱਛਾ ਤੁਸੀਂ ਟੈਕਨੀਕਲ ਚੈਨਲ ਨਹੀਂ ਜਾਂਦੇ? ਨਹੀਂ ਨਹੀਂ ਮੇਰੇ ਤੋਂ ਆਹ ਕੰਮ ਹੋਲੇ ਇੰਨੇ ਬਹੁਤ ਆ। ਅੱਛਾ ਕੁਛ ਤੁਸੀਂ ਰਾਈਟਰ ਵੀ ਹੋਣਾ ਫਿਰ, ਉਹ ਵੀ ਇੱਕ ਹੁੰਦਾ ਵੀ ਰਾਈਟਰ ਜ਼ਿਆਦਾ ਕ੍ਰੀਏਟਿਵ ਪਾਰਟ ਜ਼ਿਆਦਾ ਦੇਖਦਾ, ਤੇ ਉਹਦਾ ਜਿਵੇਂ ਕੈਮਰੇ ਦੀਆਂ ਡੀਟੇਲਸ ਦੀਆਂ ਉਹਨਾਂ 'ਚ ਉਹਦਾ ਜ਼ਿਆਦਾ ਧਿਆਨ ਨਹੀਂ ਜਾਂਦਾ ਹਨਾ? ਹਾਂ ਨਹੀਂ ਵੈਸੇ ਵੀ ਮੈਨੂੰ ਕੋਈ ਮੈਂ ਕਿਹੜਾ ਕੈਮਰਾਮੈਨ ਬਣ, ਨਾ ਹੀ ਮੈਂ ਡਾਇਰੈਕਟਰ ਬਣ, ਪਰ ਰਾਈਟਰ ਦਾ ਇੱਕ ਅਲਟੀਮੇਟ ਗੋਲ ਤਾਂ ਹੁੰਦਾ ਡਾਇਰੈਕਟਰ ਬਣਨਾ। ਮੈਂ ਦੱਸਦਾ ਮੈਂ ਕਰਕੇ ਦੇਖੀ ਤੂੰ। ਅੱਛਾ ਸਵਾਦ ਨਹੀਂ ਆਇਆ? ਨਾਨਕਾ ਮੇਲ ਕੀਤੀ ਸੀ, ਨਹੀਂ ਉਹ ਇਸੇ ਲਈ ਕੀਤੀ ਸੀ ਵੀ ਉਹ ਦਿਮਾਗ 'ਚੋਂ ਗੱਲ ਕੱਢੀ ਜਾਵੇ, ਨਹੀਂ ਐਵੇਂ ਹੀ ਲੀਡਰ ਬਣੀ ਜਾਈਦਾ ਸੀ ਵੀ ਉਹ ਸਹੀ ਨਹੀਂ, ਇਹ ਤਾਂ ਜਦੋਂ ਵੀਰੇ ਆਪਾਂ ਕੀਤੀ ਉਦੋਂ ਘੈਂਟ ਕਰਾਂਗੇ, ਇਹ ਤਾਂ ਜਦੋਂ ਆਪਦੇ ਚੱਕਰ ਕੀ ਹੈ, ਜਦੋਂ ਤਿੱਕਰ ਅਸੀਂ ਬਲਦ ਹੁੰਦਾ ਗੱਡਾ ਜਾਂਦਾ, ਇੱਕ ਬਲਦ ਦਾ ਨਾਲ ਬੰਨਿਆ ਵਾ ਹੁੰਦਾ ਜਿਹਨੂੰ ਰਾਹ ਦਿਖਾਉਂਦੇ ਹੁੰਦੇ, ਠੀਕ ਹੈ, ਉਹ ਥੋੜ੍ਹਾ ਜਿਹਾ ਹੌਲੀ ਤੁਰਦੇ ਹੁੰਦੇ ਆ, ਉਹਨੂੰ ਗਜਾਉਂਦੇ ਪਏ ਹੁੰਦੇ, ਉਹਨੂੰ ਇਹ ਪਤਾ ਨਹੀਂ ਹੁੰਦਾ, ਉਹ ਆਪਦਾ ਛਣ ਥਣ ਥਣ ਪੂਰਾ ਤੇਜ਼ ਟੈਪ ਕੰਮ ਪੂਰੀਆਂ ਛੜਾਂ ਮਾਰਦਾ, ਆਪਾਂ ਉਦੋਂ ਉਹ ਹੁੰਦੇ ਸੀ, ਜਦੋਂ ਉਹਨੂੰ ਜੋੜਿਆ ਜਾਂਦਾ ਪਤਾ ਤਾਂ ਉਦੋਂ ਲੱਗਦਾ। ਸੋ ਇਸ ਕਰਕੇ ਉਹ ਵੀ ਦਿਮਾਗ 'ਚੋਂ ਕੱਢੀ ਗੱਲ ਵੀ ਬਹੁਤ ਗੱਲਾਂ ਪਤਾ ਲੱਗੀਆਂ ਪਿੱਛੇ, ਇੱਕ ਡਾਇਰੈਕਟਰ ਦੀ ਸਾਈਕੀ ਕੀ ਹੁੰਦੀ ਹੈ, ਡਾਇਰੈਕਟਰ ਉਦੋਂ ਕੀ ਕਰਦਾ ਪਿਆ ਹੁੰਦਾ, ਕਈ ਵਾਰੀ ਆਪਾਂ ਰੌਂਗ ਚੱਲ ਜਾਂਦੇ ਹਾਂ, ਕਈ ਵਾਰੀ ਆਪਾਂ ਐਵੇਂ ਲੀੜਿਆਂ 'ਤੇ ਸਟੈਂਡ ਲਈ ਜਾਂਦੇ ਹੁੰਦੇ ਹਾਂ, ਹੈ ਨਾ, ਡਾਇਰੈਕਟਰ ਦੀ ਗੱਲ ਸਮਝ ਨਹੀਂ ਆਉਂਦੀ ਵੀ ਉਹ ਯਾਰ ਲੱਗਿਆ ਹੋਇਆ ਵੀ ਉਹਨੇ ਸ਼ਾਰਟ ਕਰਨਾ, ਅਸੀਂ ਐਵੇਂ ਵੀ ਮੇਰੀ ਪੈਂਟ ਉੱਚੀ ਹੈ ਅਤੇ ਮੇਰੀ ਪੈਂਟ ਡੂਈ ਹੈ, ਉਹ ਚੱਕਰਾਂ 'ਚ ਰਹਿ ਜਾਂਦੇ, ਆਪ ਗੁੱਟਣੀ ਠੀਕ, ਹੈ ਨਾ, ਉਹ ਸਾਰੀਆਂ ਗੱਲਾਂ ਸਮਝ ਆਈਆਂ ਉਹਦੇ 'ਚ। ਉਸ ਤੋਂ ਬਾਅਦ ਫਿਰ ਉਹ ਪਾਸੇ ਕਰਤਾ ਰਾਈਟਰ, ਮੈਂ ਹੁਣ ਰਾਈਟਰ ਦਾ ਵੀ ਕੋਈ ਬਹੁਤਾ ਜ਼ਿਆਦਾ ਨਹੀਂ ਕਰਦਾ ਪਿਆ, ਮੈਂ ਆਪਦੇ ਲਈ ਕੁਛ ਕੁ ਸਬਜੈਕਟ ਰੱਖੇ ਹੋਏ ਉਹੀ ਕਰਦਾ, ਜਾਂ ਜਿਵੇਂ ਗਿਫਟ ਬਾਈ ਨੇ ਕੋਈ ਡਿਊਟੀ ਲਾਤੀ ਉਹ ਕਰਦਾ, ਕੋਈ ਮਿੱਤਰ ਪਿਆਰਾ ਉਹ ਕਹਿ ਦੇ, ਨਹੀਂ ਜਿਹੜਾ ਸੀਗਾ ਵੀ ਜਿਵੇਂ ਮੈਂ ਰਾਈਟਿੰਗ ਤੋਂ ਪੈਸੇ ਕਮਾਉਣ ਲਈ ਵੀ ਰਾਈਟਿੰਗ ਕਰਦਾ ਰਿਹਾ। ਅੱਛਾ, ਅਤੇ ਉਵੇਂ ਕਰਕੇ ਬਹੁਤਾ ਨਹੀਂ ਆਇਆ, ਉਵੇਂ ਬਣਨਾ ਮੈਂ ਅਸਲ 'ਚ ਐਕਟਰ ਹੀ ਹਾਂ, ਮੇਰਾ ਮੁੱਦਾ ਜਿਹੜਾ ਮੇਨ ਹੈ। ਜਿਵੇਂ ਆਪਣੀ ਗੱਲ ਹੋਈ ਸੀ ਵੀ ਠੰਡ ਬਹੁਤ ਹੋ ਗਈ ਹੈ, ਸੋ ਮੈਂ ਤੁਹਾਨੂੰ ਚਾਹ ਪਿਆ ਦਈਏ ਕਿਉਂਕਿ ਸਾਨੂੰ ਟਾਈਮ ਬਹੁਤ ਘੱਟ ਮਿਲਿਆ, ਸੋ ਆਪਾਂ ਚਾਹ ਮੈਂ ਬੰਦ ਕੀਤੀ ਹੁੰਦੀ ਹੈ, ਮੈਂ ਉੱਥੋਂ ਹੁਣ ਬਲੈਕ ਕੌਫੀ ਲੈ ਕੇ ਨਿਕਲਿਆ ਅਤੇ ਨਿੰਬੂ ਪਾਣੀ ਪੀਂਦਾ ਪਿਆ ਮੈਂ, ਔਰ ਚਾਹ ਜਿਹੜੀ ਹੈ ਮਿੱਠਾ। ਫਿਰ ਹੁਣ ਤੁਸੀਂ ਕੀ ਪੀਓਗੇ? ਅਸੀਂ ਤੁਹਾਨੂੰ ਖਾਲੀ ਤਾਂ ਨਹੀਂ ਜਾਣਾ, ਜਾ ਕੇ ਉੱਥੇ ਕੌਫੀ 'ਚ ਜਾ ਕੇ ਉੱਥੇ ਜਾ ਕੇ ਪੀਵਾਂਗੇ ਆਪਾਂ। ਹਾਂ ਜੇ ਤੁਹਾਡਾ ਜੀ ਕਰਦਾ ਤਾਂ ਤੁਸੀਂ ਪੀ ਸਕਦੇ ਹੋ, ਇੱਥੋਂ ਮਾੜੀ ਜਿਹੀ ਚਾਹ ਲੈ ਲੈਂਦੇ ਹਾਂ। ਹੈਲੋ, ਨੋ ਪ੍ਰੋਬਲਮ, ਮੈਂ ਪਾਣੀ ਪੀ ਲੂੰਗਾ ਕੋਸਾ, ਠੀਕ ਹੈ, ਹਾਂ ਚੱਕਰ ਹੀ। ਸੋ ਜੇ ਆਪਾਂ ਗੱਲ ਕਰ ਰਹੇ ਸੀ ਵੀ ਫਿਲਮ ਦਾ ਵੀ ਆਵਲੀਆਂ ਵਾਲੀ ਚੀਜ਼ਾਂ ਸਾਨੂੰ ਪਤਾ ਚੱਲੀਆਂ, ਸੋ ਤੁਸੀਂ ਉਹਨਾਂ ਨੂੰ ਸਾਬਤ ਕਰ ਰਹੇ ਸੀ ਵੀ ਸਹੀ ਨੇ ਗਲਤ ਨੇ, ਸੋ ਇੱਕ ਇਹ ਵੀ ਪਤਾ ਚੱਲੀ ਵੀ ਐਕਸ਼ਨ ਕੋਰੀਓਗ੍ਰਾਫਰ ਨੂੰ ਓਨਾ ਕੰਮ ਨਹੀਂ ਸੀ ਹੈਗਾ ਫਿਲਮ ਦੇ ਵਿੱਚ, ਵੀ ਬੜਾ ਐਕਸ਼ਨ ਬੜਾ ਇੰਪਰੋਵਾਈਜ਼ ਜਿਹਾ ਹੁੰਦਾ ਸੀ ਕਿ ਕੈਮਰਾ ਆਨ ਕਰਨਾ ਸੀ ਐਕਟਰਸ ਨੂੰ ਕਰਨੇ। ਨਹੀਂ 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 ਇਹ ਝੂਠ ਹੈ, ਐਕਸ਼ਨ ਡਾਇਰੈਕਟਰ ਦਾ ਬਹੁਤ ਵੱਡਾ ਬੁਲਾਇਆ ਹੋਇਆ ਸੀ। ਅੱਛਾ,
ਉਹ ਤਾਂ ਬਹੁਤ ਘੈਂਟ ਬੰਦਾ ਸੀ। ਉਹ ਕੀ ਕਰਦੇ ਸੀ, ਉਹ ਸੈੱਟ 'ਤੇ ਉੱਥੇ ਆ ਕੇ ਤਿੰਨ ਦਿਨ ਦੋ ਦਿਨ ਆਪਦੀ ਰਿਹਰਸਲ 'ਤੇ ਉਹ ਪੂਰਾ ਸ਼ੂਟ ਕਰਦੇ ਸੀ ਵੀ ਆਹ ਬੰਦਾ ਉਹਨੂੰ ਐਡਿਟ ਕਰਦੇ ਸੀ, ਉਹਨੂੰ ਐਡਿਟ ਕਰਦੇ ਸੀਗੇ। ਵੀ ਉਹਨੂੰ ਪੂਰਾ ਸ਼ੂਟ ਕਰਦੇ ਸੀ, ਉਹਨੂੰ ਐਡਿਟ ਕਰਦੇ ਸੀ ਆਪ ਐਕਸ਼ਨ ਉਹੀ ਕਰਕੇ, ਫਿਰ ਉਹ ਸੇਮ ਦਿਖਾਉਂਦੇ ਸੀ ਗਿੱਪੀ ਬਾਈ ਨੂੰ। ਅੱਛਾ, ਹਰ ਐਕਟਰ ਨੂੰ, ਦੂਜਿਆਂ ਨੂੰ ਵੀ ਤੁਸੀਂ ਇਹਨੂੰ ਐਂ ਕਰਨਾ। ਤਾਂ ਐਕਟਰ ਦਾ ਕਿੰਨਾ ਕੁ ਰੋਲ ਹੁੰਦਾ ਸੀ ਵੀ ਜਿਵੇਂ ਕਈ ਵਾਰ ਫਿਰ ਬਾਈ ਰਿਹਰਸਲ ਲੱਗਦੀ ਹੈ? ਨਹੀਂ ਨਹੀਂ, ਬਾਈ ਨੂੰ ਜਿਹੜਾ ਪ੍ਰੋਪਰ ਬਾਈ ਦਾ ਉਵੇਂ ਐਕਸ਼ਨ ਸੀਗਾ, ਅਤੇ ਪੰਮੇ ਦਾ ਤਾਂ ਐਕਸ਼ਨ ਉਵੇਂ ਹੁੰਦਾ ਨਹੀਂ, ਇਹ ਤਾਂ ਲਗੇ ਦਗੇ ਵਾਲਾ ਹੀ ਆ। ਪੰਮੇ ਦਾ ਤਾਂ ਦਿਮਾਗ 'ਚ ਹੀ ਐਕਸ਼ਨ ਚੱਲਦਾ, ਬਸ ਉਹ ਕਰਦਾ ਕੁਛ ਨਹੀਂ ਹੈਗਾ, ਬਸ ਉਹਦੀ ਵੱਖਰੀ ਗੇਮ ਹੁੰਦੀ ਹੈ, ਹੱਥ ਪੈਰ ਨਹੀਂ ਜ਼ਿਆਦਾ ਚਲਾਉਣੇ ਪੈਂਦੇ। ਹਾਂ, ਸੋ ਜਦੋਂ ਇਹ ਮਤਲਬ ਵਾਰਨਿੰਗ ਵੈਬ ਸੀਰੀਜ਼ ਤੋਂ ਸ਼ੁਰੂ ਹੋਈ ਸੀ, ਸੋ ਜਦੋਂ ਪਹਿਲਾ ਭਾਗ ਬਣਿਆ, ਕਹਿੰਦੇ ਕਿ ਇੱਕ ਪਾਇਲਟ ਐਪੀਸੋਡ ਟਾਈਪ ਬਣਿਆ ਸੀ, ਉਦੋਂ ਪਤਾ ਨਹੀਂ ਸੀ ਵੀ ਹੁਣ ਅੱਗੇ ਬਣੇਗੀ ਵੀ ਜਾਂ ਨਹੀਂ ਬਣੇਗੀ, ਵੀ ਫਿਲਮ ਬਣੇਗੀ, ਮਤਲਬ ਫਿਊਚਰ ਉਹਨਾਂ ਹੈ ਨਹੀਂ ਸੀ, ਇਹਦੇ ਪਤਾ ਨਹੀਂ ਸੀ ਕਿਉਂਕਿ ਪੰਜਾਬ 'ਚ ਉਸ ਤੋਂ ਪਹਿਲਾਂ ਕੋਈ ਵੈਬ ਸੀਰੀਜ਼ ਉੱਡੀ ਆਈ ਵੀ ਨਹੀਂ ਸੀ। ਸੋ ਇੱਕ ਇਹੋ ਜਿਹੇ ਪ੍ਰੋਜੈਕਟ ਨੂੰ ਹਾਂ ਕਰਨਾ ਕਿੰਨਾ ਕੁ ਸੌਖਾ ਹੁੰਦਾ ਹੈ ਵੀ ਜਿਹਦਾ ਫਿਊਚਰ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਪਤਾ ਨਹੀਂ ਅੱਗੇ ਇਹਦਾ। ਨਹੀਂ, ਉਦੋਂ ਕਿਹੜਾ ਆਪਾਂ ਤੋਪ ਮਾਰ ਖਾਣ ਸੀਗੇ, ਔਰ ਤੁਹਾਨੂੰ ਕਰਦਾ ਕੌਣ ਪਿਆ? ਜੇ ਗਿੱਪੀ ਬਾਈ ਅੱਜ ਵੀ ਕਹਿਣ ਵੀ ਪ੍ਰਿੰਸੇ ਆਪਾਂ ਇੱਕ ਯਾਰ ਛੋਟਾ ਜਿਹਾ ਪ੍ਰੋਜੈਕਟ ਕਰਨਾ, 5 ਮਿੰਟ ਦੀ ਤੇਰੇ 'ਤੇ ਇੱਕ ਬਣਾਉਣੀ ਹੈ, ਮੈਂ ਭੱਜੂੰਗਾ ਥੋੜ੍ਹੀ, ਮੈਂ ਕਹੂੰਗਾ ਹਾਂਜੀ ਬਾਈ ਦੱਸੋ, ਕਿਉਂਕਿ ਤੁਹਾਨੂੰ ਕਿਸੇ 'ਤੇ ਫੇਥ ਵੀ ਹੁੰਦਾ ਨਾ। ਮੈਨੂੰ ਪਤਾ ਉਹ 5 ਮਿੰਟਾਂ ਦੀ ਜਿਹੜੀ ਚੀਜ਼ ਹੋਣੀ ਹੈ ਪਰ ਉਹ ਗੜਗੜ ਜਾਂਦੀ ਹੈ, ਜਿਹੜੀ ਵੀ ਤੁਸੀਂ 2 ਘੰਟਿਆਂ 'ਚ ਨਹੀਂ ਕਰ ਸਕਦੇ, ਹੈ ਨਾ। ਸੋ ਇਸ ਲਈ ਤੁਹਾਡੇ ਲਈ ਇਹ ਉਹ ਗੱਲ ਕਹਿੰਦਾ ਕੌਣ ਪਿਆ? ਕਈ ਵਾਰ ਤੁਸੀਂ ਬੰਦੇ ਦੇ ਵਿਜ਼ਨ ਦੇ ਨਾਲ ਜਾਂਦੇ ਹੋ। ਦੇਖੋ ਕਈ ਵਾਰ ਕੀ ਤੁਹਾਡੇ ਲਈ ਜਿਹੜਾ ਬੰਦਾ ਕਰਦਾ ਪਿਆ, ਮੈਨੂੰ ਹੁਣ 1 ਸਾਲ ਹੋ ਗਏ ਸੀ ਨਾਲ ਰਹਿੰਦੇ ਨੂੰ, ਮੈਨੂੰ ਪਤਾ ਸੀ, ਔਰ ਮੈਂ ਰੋਜ਼ ਤਾਂ ਲੱਗਿਆ ਰਹਿੰਦਾ ਸੀ ਬਾਈ ਕੁਛ ਕਰ ਲਈਏ, ਸਾਨੂੰ ਕੁਛ ਕਰਾਓ, ਸਾਨੂੰ ਕੁਛ ਦਿਓ, ਰਹਿੰਦਾ ਸੀ ਮਾਹੌਲ। ਉਹਨਾਂ ਨੇ ਫਾਈਨਲੀ ਫਿਰ ਓਕੇ, ਫਿਰ ਆਪਾਂ ਚੱਲ ਗਏ ਵੀ ਹਾਂ ਇਹਨਾਂ ਦਾ ਭਰੋਸਾ ਹੈਗਾ, ਕੁਛ ਕੋਈ ਸੱਪ ਕੱਢਣਗੇ। ਨਹੀਂ ਭਰੋਸਾ ਨਹੀਂ, ਬਾਈ ਮੈਨੂੰ ਵੈਸੇ ਹੀ ਕਹਿੰਦੇ ਹੁੰਦੇ ਸੀ ਵੀ ਯਾਰ ਵੀ ਤੈਨੂੰ ਹੋਰਾਂ ਫਿਲਮਾਂ 'ਚ ਦੇਖਦੇ, ਸਾਡੇ ਵਾਲੀਆਂ 'ਚ ਵੀ ਦੇਖਦੇ ਨੇ ਵੀ ਉਹ, ਪਰ ਮੈਂ ਜਦੋਂ ਤੇਰੇ ਨਾਲ ਵੈਸੇ ਬਹਿੰਦਾ ਤਾਂ ਮੈਨੂੰ ਇਹ ਫੀਲ ਆਉਂਦੀ ਵੀ ਯਾਰ ਬੰਦੇ 'ਚ ਕੋਈ ਗੱਲ ਤਾਂ ਹੈਗੀ ਹੈ ਵੀ ਆਪਾਂ ਕੁਛ ਤੈਨੂੰ ਲੈ ਕੇ ਕਰਦੇ ਹਾਂ। ਉੱਦਾਂ ਤੁਸੀਂ ਕਹਿੰਦੇ ਹੁੰਦੇ ਹੋ ਕਿ ਵੀ ਮੇਰੇ ਨਾ ਸੁਪਨੇ ਉੱਨੇ ਵੱਡੇ ਨਹੀਂ ਹੈਗੇ, ਨਾ ਹੀ ਮੇਰਾ ਕੋਈ ਬਾਹਲਾ ਵੱਡਾ ਖਰਚਾ ਹੈ, ਸੋ ਫਿਰ ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਡਰਾਈਵ ਕਰਦੀ ਹੈ ਸਵੇਰੇ ਉੱਠ ਕੇ ਸੈੱਟ 'ਤੇ ਜਾਣ ਤੋਂ ਵੀ, ਕਿਉਂਕਿ ਹਰ ਬੰਦੇ ਦਾ ਇੱਕ ਟੀਚਾ ਹੁੰਦਾ ਨਾ ਮੈਂ ਇੱਥੋਂ ਤੱਕ ਪਹੁੰਚਣਾ, ਮੈਂ ਆਹ ਵੱਡਾ ਕੰਮ ਕਰਨਾ, ਤੁਸੀਂ ਕਹਿੰਦੇ ਹੋ ਵੀ ਮੇਰੇ ਸੁਪਨੇ ਉੱਨੇ ਵੱਡੇ ਨਹੀਂ ਹੈਗੇ, ਮੈਂ ਤੁਹਾਨੂੰ ਕਈ ਵਾਰ। ਹਾਂ ਬਿਲਕੁਲ, ਦੇਖੋ ਕਈ ਵਾਰੀ ਕੀ ਹੁੰਦਾ ਅਸੀਂ ਬਹੁਤ ਜ਼ਿਆਦਾ ਵੱਡੇ ਸੁਪਨੇ ਦੇਖ ਲੈਂਦੇ, ਉਹ ਪੂਰੇ ਨਹੀਂ ਹੁੰਦੇ, ਅਸੀਂ ਟੁੱਟ ਜਾਂਦੇ ਹਾਂ, ਇਸ ਲਈ ਛੋਟੇ ਛੋਟੇ ਸੁਪਨੇ ਦੇਖਦੇ ਰਹੋ, ਬੂੰਦ ਬੂੰਦ ਨਾਲ ਹੀ ਸਮੁੰਦਰ ਬਣਦਾ, ਛੋਟੇ ਛੋਟੇ ਸੁਪਨੇ ਜਦੋਂ ਜੁੜ ਜਾਂਦੇ ਆ ਨਾ ਉਦੋਂ ਆਪੇ ਵੱਡੇ ਹੋ ਜਾਂਦੇ, ਸਮਝ ਗਏ? ਜਿਵੇਂ ਆਪਾਂ ਕਿਸੇ ਵੱਡੀ ਖੁਸ਼ੀ ਦੇ ਲਈ ਨਾ ਨਿੱਕੀਆਂ ਨਿੱਕੀਆਂ ਖੁਸ਼ੀਆਂ ਕੁਰਬਾਨ ਕਰਦੇ ਜਾਂਦੇ, ਅਤੇ ਨਿੱਕੀਆਂ ਨਿੱਕੀਆਂ ਖੁਸ਼ੀਆਂ ਜਦੋਂ ਅਸੀਂ ਕਵਰ ਕਰਦੇ ਜਾਂਦੇ ਹਾਂ ਉਹ ਫਿਰ ਆਪੇ ਵੱਡੀ ਬਣੇ। ਸੋ ਤੁਹਾਡੇ ਜ਼ਿਆਦਾ ਲੌਂਗ ਰਨ, ਲੌਂਗ ਟਰਮ ਗੋਲ ਨਹੀਂ ਹੁੰਦੇ, ਸ਼ੋਰਟ ਟਰਮ ਗੋਲ ਹੁੰਦੇ ਆ? ਇਹਦੇ 'ਚ ਕੋਈ ਮੈਨੂੰ ਜ਼ਿਆਦਾ, ਮੈਂ ਐਡਾ ਬਹੁਤਾ ਉਹ ਹੈ ਨਹੀਂ ਵੀ ਸੋਚ ਕੇ ਨਹੀਂ ਕਰਦੇ ਜ਼ਿਆਦਾ, ਹਾਂ ਉੱਦਾਂ ਨਹੀਂ ਹੈ, ਅਤੇ ਉਹ ਜੋ ਵਾਹਿਗੁਰੂ ਕਰਾਉਂਦਾ ਉਹ ਰਾਈਟ ਹੁੰਦਾ। ਮੇਰਾ ਮੰਨਣਾ ਇਹ ਹੈ ਵੀ ਮੇਰਾ ਆਲਾ ਦੁਆਲਾ ਅਤੇ ਮੇਰੇ ਮਿੱਤਰ ਆ ਜਿਹੜੇ ਮੇਰੇ ਰਿਸ਼ਤੇਦਾਰ ਆ, ਹੋਰ ਆ ਜਿਹੜੇ ਮੇਰੇ ਨੇੜੇ ਆ ਸਾਰੇ ਜਾਣੇ, ਉਹ ਸਾਰੇ ਰਾਈਟ ਹੈ, ਉਹ ਮੈਨੂੰ ਸਲਾਹਾਂ ਦਿੰਦੇ ਰਹਿੰਦੇ, ਉਹ ਮੈਨੂੰ ਕਰਦੇ ਰਹਿੰਦੇ,
ਮੈਂ ਉਹਨਾਂ ਬੰਨੀ ਧਿਆਨ ਰੱਖਦਾ ਵੀ ਜੇ ਕੋਈ ਗੱਲ ਸਮਝਾਉਂਦਾ ਪਿਆ ਸਮਝੋ, ਕਰਨੀ ਤਾਂ ਆਪਾਂ ਹੀ ਹੁੰਦੀ ਹੈ। ਪਰ ਕਈ ਵਾਰੀ ਕੋਈ ਤੁਹਾਨੂੰ ਸਲਾਹ ਦਿੰਦਾ ਰਾਈਟ, ਚਾਹੇ ਉਹਦਾ ਉਹ ਕੰਮ ਨਹੀਂ ਹੈ, ਪਰ ਅਗਲਾ ਦੇ ਦਿੰਦਾ ਸਹੀ ਸਲਾਹ, ਹਮੇਸ਼ਾ ਉਹਨੂੰ ਵਰਤੋ। ਜੋ ਤਿਕਰ ਤੁਹਾਡਾ ਆਲਾ ਦੁਆਲਾ ਪੋਜ਼ਟਿਵ ਹੈ, ਤੁਹਾਡਾ ਮਾਹੌਲ ਪੋਜ਼ਟਿਵ, ਤੁਸੀਂ ਆਪ ਪੋਜ਼ਟਿਵ ਆ, ਫਿਰ ਕੁਛ ਰੋਂਗ ਹੋ ਹੀ ਨਹੀਂ ਸਕਦਾ। ਜਦੋਂ ਵਾਰਨਿੰਗ ਫਿਲਮ ਆਈ ਵੀ ਉਹਨੂੰ ਪੰਮੇ ਦਾ ਕਿਰਦਾਰ ਇੰਨਾ ਆਇਕੋਨਿਕ ਬਣ ਗਿਆ, ਤੁਹਾਨੂੰ ਲੱਗਦਾ ਵੀ ਮੈਨੂੰ ਯਾਦ ਨਹੀਂ ਆਉਂਦਾ, ਮਤਲਬ ਤੁਸੀਂ ਮੈਨੂੰ ਸ਼ਾਇਦ ਯਾਦ ਕਰਾ ਸਕੋ ਵੀ ਇੰਨਾ ਪਿਆਰ ਇਸ ਤੋਂ ਪਹਿਲਾਂ ਕਿਹੜੇ ਪੰਜਾਬੀ ਸਿਨੇਮਾ ਦੇ ਕਿਰਦਾਰ ਨੂੰ ਮਿਲਿਆ ਸੀ? ਨਹੀਂ, ਜੇ ਆਪਾਂ ਉਸ ਹਿਸਾਬ ਨਾਲ ਚੱਲੀਏ ਤਾਂ ਤਕਰੀਬਨ ਬਹੁਤ ਹੈਗੇ ਜਦੋਂ। ਨਹੀਂ ਨਹੀਂ, ਫਿਲਮਾਂ ਹਿੱਟ ਹੋਈਆਂ ਹੋਣਗੀਆਂ, ਪਰ ਉਹ ਕਿਰਦਾਰ ਵੀ, ਉਹ ਕਿਰਦਾਰ ਇੰਨਾ ਆਇਕੋਨਿਕ ਬਣ ਗਿਆ, ਮੈਨੂੰ ਨਹੀਂ ਯਾਦ ਆ ਰਿਹਾ ਕੋਈ ਕਿਰਦਾਰ ਪਿਛਲੇ 15-20 ਸਾਲਾਂ 'ਚ। ਆਪਾਂ ਨੂੰ ਲੱਗਦਾ ਜਿਵੇਂ ਮੇਲ ਮਿੱਤਰ ਸਾਹਿਬ ਹੁੰਦੇ ਸੀ, ਹਰਭਜਨ ਮਾਨ ਬਾਈ ਵਰਗਾ ਹੈ, ਗੁੱਗੂ ਗਿੱਲ ਸਾਹਿਬ, ਜੋਗਰਾਜ ਸਿੰਘ ਜੀ, ਅਤੇ ਚੱਲਦੇ ਚੱਲਦੇ ਜਿਵੇਂ ਫਿਰ ਆਈ ਮੇਲ ਕਰਾ ਦੇ ਰੱਬਾ, ਜਿੰਮੀ ਬਾਈ, ਗਿੱਪੀ ਬਾਈ, ਐਕਟਰ ਫਿਲਮਾਂ, ਮੈਂ ਉਹੀ ਕਿਹਾ ਵੀ ਫਿਲਮਾਂ ਵੀ ਹਿੱਟ ਹੋ ਗਈਆਂ, ਐਕਟਰ ਵੀ ਉਹਨਾਂ ਨੂੰ ਵੀ ਖੂਬ ਸ਼ੋਹਰਤ ਮਿਲੀ। ਪਰ ਜੇ ਆਪਾਂ ਸਿਰਫ ਇੱਕ ਕਿਰਦਾਰ ਦੀ ਗੱਲ ਕਰੀਏ ਵੀ ਜਿਵੇਂ ਪੰਮਾ ਹੈ ਜਾਂ ਇੱਦਾਂ ਕਿਸੇ ਹੋਰ ਐਕਟਰ ਦਾ ਕੋਈ ਕਿਰਦਾਰ ਜਿਹੜਾ ਇੰਨਾ ਆਈਕੋਨਿਕ ਬਣਿਆ ਹੋਵੇ ਵੀ ਯੂਨੋ ਸਿਰਫ ਉਹਦੇ ਹੀ ਚਰਚੇ ਹੋਏ ਉਦੋਂ ਬਾਅਦ ਇੰਨੇ ਸਾਲਾਂ ਤੱਕ, ਮੈਨੂੰ ਯਾਦ ਨਹੀਂ ਆ ਰਿਹਾ ਕੋਈ ਇੱਦਾਂ ਦਾ ਕਿਰਦਾਰ ਪੰਜਾਬੀ ਸਿਨੇਮਾ ਦਾ ਖਾਸ। ਦੇਵ ਖਰੋੜ ਬਾਈ ਵਾਲਾ ਗਾਂਧੀ, ਹਾਂ ਆਪਾਂ ਕਹਿ ਸਕਦੇ ਹਾਂ। ਹੋਰ ਵੀ ਹੈ, ਹਜੇ ਆ ਨਹੀਂ ਰਹੇ, ਉਹਦੇ ਵਾਲਾ ਜਗਜੀਤ ਸੰਧੂ ਵਾਲਾ ਭੋਲਾ, ਹੁਣ ਉਹ ਫਿਲਮ ਵੀ ਕਰਦਾ ਪਿਆ ਭੋਲੇ ਹੋਏ, ਹੈ ਥੋੜ੍ਹਾ ਜਿਹਾ ਧਿਆਨ ਦੇਣ ਦੀ ਹੈ। ਹੈ ਹੋਰ ਹੋਰ ਵੀ ਆ ਜਾਣਗੇ ਮੇਰੇ ਸਮਾਨ 'ਚ। ਚੱਲੀਏ ਫਿਰ। ਚਲੋ ਜੀ, ਤੁਸੀਂ ਫ੍ਰੀ ਪੀ ਕੇ ਚੱਲੇ ਪੈਸੇ ਨਹੀਂ ਦੇਣੇ? ਨਹੀਂ, ਪੈਸੇ ਇਹਨਾਂ ਨੂੰ ਪੈਸੇ ਦੇ ਦਿਓ। ਤੁਸੀਂ ਐਨੀਮਲ ਫਿਲਮ ਦੇਖੀ? ਹਜੇ ਦੇਖੀ ਨਹੀਂ ਗਈ ਯਾਰ, ਦੇਖਣੀ ਜ਼ਰੂਰ ਆ, ਕਿਉਂਕਿ ਚਰਚਾ ਬਹੁਤ ਹੋਈ ਹੈ ਫਿਲਮ, ਹੈ ਹੀ ਬਹੁਤ ਘੈਂਟ। ਰਣਵੀਰ ਕਪੂਰ ਤਾਂ ਵੈਸੇ ਹੀ ਮੇਰਾ ਬਹੁਤ ਫੇਵਰੇਟ ਬੰਦਾ, ਔਰ ਬੌਬੀ ਦਿਓਲ ਫਿਰ ਵਾਹ, ਜੋ ਚੁੱਪ ਰਹਿ ਕੇ ਬੋਲਿਆ ਉਹ ਸਾਰਾ ਕੁਛ ਹੀ, ਉਹ ਡਾਇਰੈਕਟਰ ਹੀ ਬਹੁਤ ਘੈਂਟ ਬੰਦਾ। ਔਰ ਸਭ ਤੋਂ ਘੈਂਟ ਗੱਲ ਵੀ ਅਰਜਨ ਵੈਲੀ ਨੇ ਦੇਖੋ ਕਿੱਥੇ ਲਿਜਾ ਤਾ। ਬਿਲਕੁਲ, ਪੰਜਾਬੀ ਸੰਗੀਤ ਪਿਛਲੇ ਕੁਝ ਸਾਲਾਂ ਤੋਂ ਆਪਾਂ ਦੇਖ ਰਹੇ ਸੀ ਕਿ ਜਿਹੜਾ ਓਰੀਜਨਲ ਪੰਜਾਬੀ ਸੰਗੀਤ ਹੈ ਨਾ, ਉਹ ਮਤਲਬ ਰੀਮੇਕ ਹੋ ਰਹੇ ਸਨ ਗਾਣੇ, ਜਾਂ ਜਿਹੜੇ ਪਹਿਲਾਂ ਬਣੇ ਬਣਾਏ ਗਾਣੇ ਆ ਰਹੇ ਸਨ, ਬਟ ਇੱਕ ਜਿਹੜਾ ਸਾਡਾ ਪੰਜਾਬ ਦਾ ਓਰੀਜਨਲ ਟੱਚ ਹੈ ਉਹ ਨਹੀਂ ਸੀ ਨਜ਼ਰ ਆ ਰਿਹਾ। ਸੋ ਉਹ ਅਰਜਨ ਵੈਲੀ 'ਚ ਉਹ ਨਜ਼ਰ ਆਇਆ, ਅਤੇ ਉਹਦਾ ਦੇਖੋ ਫਾਇਦਾ ਵੀ ਕਿੰਨਾ ਫਿਲਮ ਨੂੰ ਮਿਲਿਆ। ਬਿਲਕੁਲ, ਮੈਨੂੰ ਲੱਗਦਾ ਫਿਲਮ ਇੰਨੀ ਵੱਡੀ ਬਣਨੀ ਸੀ ਜੇ ਅਰਜਨ ਵੈਲੀ ਗਾਣਾ ਵਿੱਚ ਨਾ ਹੁੰਦਾ। ਹਾਂ, ਇਹ ਜ਼ੋਰ ਲੱਗਣਾ ਸੀ ਤੁਹਾਡਾ, ਖਾਸ ਕਰਕੇ ਪੰਜਾਬ 'ਚ। ਹਾਂਜੀ, ਅਤੇ ਗੱਲ ਸੱਚ, ਮੁਬਾਰਕਾਂ ਬਈ, ਤੂੰ ਗੱਡੀ ਲਈ ਆ ਥਾਰ, ਮੈਨੂੰ ਵੈਸੇ ਹੀ ਘੈਂਟ ਬਹੁਤ ਲੱਗਦੀ, ਵੈਰੀ ਗੁੱਡ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮੁਬਾਰਕਾਂ। ਜਦੋਂ ਕੋਈ ਭਰਾ ਮਿਹਨਤ ਕਰਨ ਵਾਲਾ ਭਰਾ ਕੋਈ ਚੀਜ਼ ਲੈ ਕੇ ਆਉਂਦਾ ਤਾਂ ਬੜਾ ਸਵਾਦ ਆਉਂਦਾ ਇਸ ਗੱਲ ਦਾ। ਬਸ ਤੁਹਾਡੇ ਵਰਗ ਕਲਾਕਾਰਾਂ ਨੇ ਬਹੁਤ ਪਿਆਰ ਦਿੱਤਾ ਪਿਛਲੇ 1.5-2 ਸਾਲ 'ਚ, ਇੰਟਰਵਿਊਜ਼ ਜਾਂ ਉੱਦਾਂ, ਆਡੀਅੰਸ ਨੂੰ ਵੀ ਬਹੁਤ, ਉਹਨਾਂ ਵੱਲੋਂ ਵੀ ਬਹੁਤ ਸਪੋਰਟ ਮਿਲੀ। ਚਲੋ, ਵੈਰੀ ਗੁੱਡ, ਮੁਬਾਰਕ ਦੀ ਕਿਰਪਾ, ਸਵੰਡਣੀ ਵਧੀਆ, ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਕਰ। ਅੱਛਾ, ਆਪਾਂ ਐਨੀਮਲ ਫਿਲਮ ਦੀ ਕਰ ਰਹੇ ਸੀ ਗੱਲ, ਅਤੇ ਜਿਵੇਂ ਐਨੀਮਲ ਬਹੁਤ ਵੱਡੀ ਸਕਸੈਸ ਬਣੀ, ਚਾਰੇ ਪਾਸੇ ਇੱਕ ਵੱਡਾ ਮਤਲਬ ਕਨਵਰਸੇਸ਼ਨ ਸਟਾਰਟ ਹੋਈ, ਪਰ ਐਨੀਮਲ ਫਿਲਮ ਦਾ ਕ੍ਰਿਟੀਸਿਜ਼ਮ ਵੀ ਬਹੁਤ ਹੋਇਆ, ਮਤਲਬ ਪਾਰਲੀਮੈਂਟ ਤੱਕ ਗੱਲ ਗਈ ਵੀ ਫਿਲਮ ਸਮਾਜ ਲਈ ਚੰਗੀ ਨਹੀਂ ਹੈਗੀ, ਸਿਹਤ ਚੰਗੀ ਸਿਹਤ ਨਹੀਂ ਦਿੰਦੀ, ਉਹਦੀ ਬਹੁਤ ਗੱਲ ਹੋਈ, ਮਤਲਬ ਖਾਸ ਸਮਾਜ ਨੇ ਤਾਂ ਹਿੱਟ ਕੀਤੀ, ਉਹੀ ਤਾਂ ਗੱਲ ਹੈ। ਪਰ ਬਹੁਤੇ ਲੋਕਾਂ ਨੇ ਹੁਣ ਜਿਵੇਂ ਕੱਲ੍ਹ ਪਰਸੋਂ ਜਾਵੇਦ ਅਖਤਰ ਨੇ ਵੀ ਇਹ ਗੱਲ ਕਹੀ ਕਿ ਐਨੀਮਲ ਦੀ ਸਕਸੈਸ ਡੇਂਜਰਸ ਹੈ ਇੰਡੀਆ ਲਈ, ਉਹਨਾਂ ਨੇ ਵੀ ਇਹ ਗੱਲ ਕਹੀ।
ਸੋ ਤੁਹਾਨੂੰ ਹੁਣ ਜਿਵੇਂ ਵਾਰਨਿੰਗ ਦੀ ਆਪਾਂ ਗੱਲ ਕਰ ਰਹੇ, ਤੁਹਾਨੂੰ ਲੱਗਦਾ ਵੀ ਫਿਲਮਾਂ ਕਿਸੇ ਵੀ ਤਰੀਕੇ ਨਾਲ ਇਨਫਲੂਐਂਸ ਕਰਦੀਆਂ ਨੇ? ਨਹੀਂ, ਇਹ ਆਪਦੇ 'ਤੇ ਹੀ ਹੈ। ਜੇ ਐਂ ਹੁੰਦਾ ਤਾਂ ਜਦੋਂ ਮੇਰਾ ਗਾਓਂ ਮੇਰਾ ਦੇਸ਼ ਆਈ ਸੀ ਅਤੇ ਜਦੋਂ ਗੱਬਰ ਸਿੰਘ ਹਿੱਟ ਹੋਇਆ, ਹਾਂਜੀ, ਤਾਂ ਤੁਹਾਡੇ ਮੁਹੱਲੇ ਦੇ ਤਾਂ ਸਾਰੇ ਹੀ ਡਾਕੂ ਹੋਣੇ ਸੀਗੇ। ਹਾਂਜੀ, ਹੈ ਨਾ, ਸ਼ਹਿਰ ਸ਼ਹਿਰ 'ਚ ਡਾਕੂ ਹੀ ਦੀਦੇ ਹੋਣੇ ਜੀ। ਮੇਰਾ ਗਾਓਂ ਮੇਰਾ ਦੇਸ਼, ਹੋਰ ਇਹ ਮਨੋਰੰਜਨ ਹੈ। ਔਰ ਜੋ ਸਾਡੇ ਆਲੇ ਦੁਆਲੇ ਚੱਲਦਾ ਪਿਆ, ਜਿਵੇਂ ਸਾਰੇ ਕਹਿੰਦੇ ਵੀ ਇਹ ਜੀ ਸ਼ੀਸ਼ਾ, ਉਵੇਂ ਹੈ। ਕਿਸੇ ਨੂੰ ਤੁਸੀਂ ਧੱਕੇ ਨਾਲ ਕੁਛ ਨਹੀਂ ਦੇ ਸਕਦੇ, ਜਿਹਨੇ ਲੈਣਾ ਆਪ ਹੀ ਲੈਣਾ। ਬਿਲਕੁਲ, ਛੀ ਕਹਿ ਕੇ ਨਹੀਂ ਨਾ ਪਿਆ ਜਾਂਦਾ ਪਾਣੀ, ਨਾ ਹੀ ਕੋਈ ਪੀਂਦਾ, ਇਹ ਆਪਦੇ 'ਤੇ ਹੀ ਆ। ਹਾਂ, ਸੰਕੋਚ ਕਰੋ, ਧਿਆਨ ਨਾਲ ਚੱਲੋ, ਵਧੀਆ ਤਰੀਕੇ ਨਾਲ ਧਿਆਨ ਦੇ ਕੇ ਚੱਲੋ, ਔਰ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਇੰਨੀਆਂ ਆਉਂਦੀਆਂ ਰਹੀਆਂ ਫਿਲਮਾਂ ਯਾਰ, ਕਿੰਨੀਆਂ ਆਈਆਂ। ਨਹੀਂ, ਉਹ ਜਦੋਂ ਫਿਲਮ ਬਹੁਤ ਵੱਡੀ ਕਾਮਯਾਬੀ ਮਿਲਦੀ ਹੈ ਜਾਂ ਇੱਕ ਵੱਡੇ ਪੱਧਰ 'ਤੇ ਵੱਡੇ ਆਡੀਅੰਸ ਦੇ ਸਾਹਮਣੇ ਪਹੁੰਚਦੀ, ਉਦੋਂ ਜ਼ਿਆਦਾ ਇਹਨਾਂ ਚੀਜ਼ਾਂ ਦਾ ਜ਼ਿਕਰ ਹੁੰਦਾ। ਅਦਰਵਾਈਜ਼ ਜੇ ਆਪਾਂ ਕਹੀਏ, ਜੇ ਫਿਲਮਾਂ ਦੀ ਗੱਲ ਕਰੀਏ ਵੀ ਫਿਲਮਾਂ ਦਾ ਕੋਈ ਇਨਫਲੂਐਂਸ ਹੁੰਦਾ, ਨਹੀਂ ਪਹਿਲਾਂ ਹਰ ਦਿਨ ਛੋਲੇ ਤੋਂ ਜ਼ਿਆਦਾ ਹਿੱਟ ਤਾਂ ਕੋਈ ਵੀ ਨਹੀਂ, ਸਾਰੀ ਦੁਨੀਆ ਦਾ ਤਾਸਲਾ ਦਿਖਾਇਆ ਉਦੋਂ। ਖੈਰ ਨਹੀਂ ਨਹੀਂ ਉਦੋਂ ਖੈਰ ਸੋਸ਼ਲ ਮੀਡੀਆ ਵੀ ਨਹੀਂ ਸੀ। ਨਹੀਂ, ਸੋਸ਼ਲ ਮੀਡੀਆ ਨਹੀਂ ਸੀ, ਲੋਕ ਅੰਨੇ ਥੋੜ੍ਹੀ ਸੀ, ਬੋਲੇ ਥੋੜ੍ਹੀ ਸੀ, ਕਮਲੇ ਥੋੜ੍ਹੀ ਸੀ। ਹਾਂਜੀ, ਨਹੀਂ ਮਤਲਬ ਉਦੋਂ ਪ੍ਰਤੀਕ੍ਰਿਆ ਜਿਵੇਂ ਹੁਣ ਅੱਜ ਦੀ ਡੇਟ 'ਤੇ ਬਹੁਤ ਛੇਤੀ ਅੱਗੇ ਪਹੁੰਚ ਜਾਂਦੀ ਜੇ ਕਿਸੇ ਨੇ ਬੋਲਿਆ। ਫੋਰ ਐਗਜ਼ਾਮਪਲ, ਜਦੋਂ ਸ਼ੋਲੇ ਆਈ ਹੋਣੀ, ਜੇ ਮੰਨ ਲਓ ਕਿਸੇ ਨੇ ਉਸ ਫਿਲਮ ਬਾਰੇ ਨੂੰ, ਜੇ ਕਿਸੇ ਨੂੰ ਆਪੱਤੀ ਹੋਏਗੀ ਫਿਲਮ ਤੋਂ, ਅਤੇ ਉਹ ਕਦੋਂ ਉਹਨਾਂ ਦਾ ਮੀਡੀਆ ਨੇ ਉਹਨਾਂ ਦਾ ਰਿਸਪੋਂਸ ਲਿਆ, ਅਤੇ ਉਹ ਪਹੁੰਚਦੇ ਪਹੁੰਚਦੇ ਬਹੁਤ ਟਾਈਮ ਲੱਗ ਜਾਂਦਾ। ਜਿਹਨੂੰ ਆਪੱਤੀ ਹੈ ਉਹ ਬੰਦਾ ਆਪਦੀ ਗੱਲ ਕਰੇ, ਆਪਣਾ ਦੁਨੀਆ 'ਤੇ ਆਇਆ, ਹਰੇਕ ਨੂੰ ਹੱਕ ਆ ਆਪਦੀ ਗੱਲ ਕਰਨ ਦਾ। ਜਿਹਨੂੰ ਉਸ ਫਿਲਮ 'ਤੇ ਆਪੱਤੀ ਹੈ ਉਹ ਗੱਲ ਕਰਦੇ ਪਏ, ਉਹਨਾਂ ਨੇ ਕਰਨੀ। ਮਤਲਬ ਇਹ ਹੈ ਕਿ ਅੱਜ ਲੋਕ ਗੱਲ ਕਰ ਰਹੇ, ਉਦੋਂ ਗੱਲ ਵੀ ਓਨੀ ਨਹੀਂ ਸੀ ਹੁੰਦੀ। ਨਹੀਂ, ਉਹ ਆਪਾਂ ਨੂੰ ਹੀ ਲੱਗਦਾ ਉਦੋਂ ਓਨੀ ਗੱਲ ਕਰੜੀ ਹੁੰਦੀ ਸੀ, ਪਰ ਉਹ ਸ਼ਾਇਦ ਹਰ ਬੰਦੇ ਤੱਕ ਪਹੁੰਚਦੀ ਨਹੀਂ ਸੀ। ਨਹੀਂ, ਕਿਉਂਕਿ ਮੀਡੀਆ ਸਾਰਾ ਕੁਛ ਹੀ ਸੀਗਾ ਉਦੋਂ, ਪ੍ਰਿੰਟ ਮੀਡੀਆ ਸੀਗਾ, ਸਾਰਾ ਕੁਛ ਹੀ ਪਹੁੰਚਦਾ ਸੀ, ਕੋਈ ਐਂ ਨਹੀਂ ਆਪਾਂ ਕਹਿ ਸਕਦੇ। ਹਾਂ, ਇੰਨਾ ਜ਼ਰੂਰ ਆ ਵੀ ਹੁਣੇ ਹੀ ਹੋਈ ਅਤੇ ਨਾਲ ਦੀ ਨਾਲ ਹੀ ਪਹੁੰਚ ਗਈ, ਜਾਂ ਜਿਵੇਂ ਹੁਣ ਵੀ ਐਵੇਂ ਨਿੱਕੀ ਨਿੱਕੀ ਚੀਜ਼ ਦੀ ਖਬਰ, ਇਹਦਾ ਹੁਣ ਘਾਟਾ ਵੀ ਪਿਆ ਨਾ ਵੀ ਐਵੇਂ ਮਾੜੀ ਮਾੜੀ ਚੀਜ਼ ਦੀ ਖਬਰ ਜੀ ਬਣਾਓ ਤੇ ਹਾਂ ਜੀ ਹਾਂ ਹੋ ਗਿਆ ਉਹ। ਸਾਡੇ ਹੁੰਦਾ ਹੀ ਸੀ, ਮੇਰੇ ਚਾਚੀ ਘੱਟ ਪੜ੍ਹੇ ਲਿਖੇ ਸੀ, ਫਿਰ ਵੀ ਬੀਬੀਸੀ ਲੰਡਨ ਤੇ ਰਾਤ ਨੂੰ ਜਿਹੜੀਆਂ ਖਬਰਾਂ ਹੁੰਦੀਆਂ ਸੀ, ਪੱਕਾ ਉਹ ਟਰੋਂ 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 ਕਰਾ ਕੇ ਉਹਨਾਂ ਨੇ ਲੱਭ ਹੀ ਲੈਣਾ, ਉਹਨਾਂ ਨੇ ਕਹਿਣਾ ਵੀ ਬੀਬੀਸੀ ਲੰਡਨ ਲਾਈ। ਅਤੇ ਇੱਕ ਟਾਈਮ 'ਤੇ ਇੱਦਾਂ ਹੁੰਦਾ ਸੀ ਜਿਵੇਂ ਸਕੂਲ 'ਚ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਉਦੋਂ ਪੇਰੈਂਟਸ ਵੀ ਇਨਕਰੇਜ ਕਰਦੇ ਸੀ ਜਾਂ ਟੀਚਰਸ ਵੀ ਕਿ ਅਖਬਾਰਾਂ ਪੜ੍ਹੋ, ਪਰ ਅੱਜ ਦੀ ਡੇਟ 'ਤੇ ਮੈਂ ਦੇਖਿਆ ਕਹਿੰਦੇ ਕਿ ਅਵੋਇਡ ਕਰੋ ਤੁਸੀਂ ਜਿੰਨਾ ਅਵੋਇਡ ਕਰ ਸਕਦੇ ਹੋ ਨਿਊਜ਼ ਨੂੰ। ਹਾਂ, ਉਹ ਦੇਖੋ ਕਿ ਹੁਣ ਉਹ ਮੀਡੀਆ ਦਾ ਉਸ ਤਰੀਕੇ ਨਾਲ ਆਉਂਦਾ ਨਹੀਂ ਹੈਗਾ ਸਾਹਮਣੇ। ਹਾਂ, ਤੁਸੀਂ ਗੱਲ ਨਹੀਂ ਸਮਝੇ, ਤੁਸੀਂ ਆਪ ਹੀ ਮੀਡੀਆ ਵਾਲੇ ਹੋ, ਸੋਸ਼ਲ ਮੀਡੀਆ ਵਾਲੇ, ਇਹ ਤਾਂ ਸਾਰੇ ਸਵਾਲ ਜਵਾਬ ਤੁਸੀਂ ਆਪਦੇ ਆਪ ਨੂੰ ਹੀ ਕਰ ਸਕਦੇ। ਹਾਂਜੀ, ਬਾਹਰਲੇ ਨੂੰ ਕਰਨ ਤੋਂ ਪਹਿਲਾਂ ਤੁਸੀਂ ਆਪਦੇ ਆਪ ਨੂੰ ਸਾਰੇ ਸਵਾਲ ਕਰੋ ਇਹ ਵੀ ਕੀ ਇਹ ਰਾਈਟ ਆ, ਕੀ ਇਹ ਰੋਂਗ ਆ। ਨਹੀਂ, ਅਸੀਂ ਤਾਂ ਖੈਰ ਹਾਰਡ ਨਿਊਜ਼ ਤਾਂ ਅਸੀਂ ਕਰ ਹੀ ਨਹੀਂ ਰਹੇ, ਅਸੀਂ ਨਹੀਂ, ਜੋ ਵੀ ਕਰਦੇ ਹਾਂ ਜਿਵੇਂ ਵੀ ਜਿਵੇਂ ਵੀ ਸਿਸਟਮ ਹੈਗਾ। ਵਾਰਨਿੰਗ ਆ ਰਹੀ ਹੈ 2 ਫਰਵਰੀ ਨੂੰ, 2 ਫਰਵਰੀ ਨੂੰ ਵਾਰਨਿੰਗ ਆ ਰਹੀ ਹੈ। ਅਤੇ ਮੈਨੂੰ ਇਹ ਦੱਸੋ ਵੀ ਜਿਵੇਂ ਹਰ ਬੰਦੇ ਦਾ ਹੁੰਦਾ ਕਿ ਭਾਵੇਂ ਕਿਸੇ ਕੰਮ ਨੂੰ ਕਿੰਨਾ ਵੀ ਪਿਆਰ ਕਿਉਂ ਨਾ ਕਰਦਾ ਹੋਵੇ, ਪਰ ਕਦੇ ਨਾ ਕਦੇ ਉਸ ਤੋਂ ਬੋਰ ਜ਼ਰੂਰ ਹੋ ਜਾਂਦਾ। ਜਿਵੇਂ ਤੁਸੀਂ ਪਹਿਲਾਂ ਤੁਹਾਡਾ ਸ਼ੋਰੂਮ ਸੀ, ਤੁਸੀਂ ਕੱਪੜਿਆਂ ਦਾ ਕੰਮ ਕਰਦੇ ਸੀ, ਉਦੋਂ ਬਾਅਦ ਫਿਰ ਤੁਸੀਂ ਐਕਟਿੰਗ 'ਚ ਆਏ, ਮੈਨੂੰ ਲੱਗਦਾ ਕਿ ਸ਼ਾਇਦ ਕਿਸੇ ਦਿਨ ਐਕਟਿੰਗ ਤੋਂ ਵੀ ਬੋਰ ਹੋ ਸਕਦੇ ਹਾਂ।
ਨਹੀਂ ਮੈਂ ਕੱਪੜਿਆਂ ਤੋਂ ਵੀ ਨਹੀਂ ਹਜੇ ਬੋਰ ਹੋਇਆ, ਜਿਹੜੀ ਮੇਰੇ ਅੱਜ ਜੈਕਟ ਪਾਈ ਹੈ 12-13 ਸਾਲ ਪੁਰਾਣੀ ਹੈ। ਅੱਛਾ, ਅੱਜ ਵੀ ਤੂੰ ਦੱਸ ਮੇਰੇ ਕੱਪੜਿਆਂ ਦਾ ਹਿਸਾਬ ਤਾਂ ਇਹ ਤੁਹਾਡੇ ਸਟੋਰ ਦੀ ਹੈ? ਹਾਂ ਬਿਲਕੁਲ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹਿ ਰਿਹਾ ਸੀ ਕਿ ਅੱਜ ਪ੍ਰਿੰਸ ਭਾਜੀ ਬਹੁਤ ਜੱਚ ਰਿਹਾ ਕਿ ਨਾਰਮਲੀ ਮੈਂ ਤੁਹਾਨੂੰ ਤੁਸੀਂ ਉਹਨਾਂ ਬੰਨ ਠਣ ਕੇ ਨਹੀਂ ਆਉਂਦੇ ਹੈਗੇ, ਉਦਾਂ ਅੱਜ ਤੁਸੀਂ ਪੂਰਾ ਤਿਆਰ ਹੋ ਗਏ। ਅੱਜ ਵੀ ਮੈਂ ਕੋਈ ਪੂਰਾ ਤਿਆਰ ਨਹੀਂ ਹੋ ਗਿਆ, ਅੱਜ ਮੈਂ ਸਵੇਰੇ ਆਪਣਾ ਪਾਠ ਕੀਤਾ, ਆਪਣਾ ਤੇ ਨਾ ਦੋ ਕੇ ਪਾਠ ਕੀਤਾ ਤੇ ਐਕਸਰਸਾਈਜ਼ ਵਾਲੇ ਵੈਸੇ ਲਾ ਲਿਆ ਸੀ ਮੈਂ ਨਾਲ, ਹੈ ਨਾ, ਤੇ ਸੌਂਦਾ ਪਿਆ ਸੀ ਤੇ ਉੱਥੋਂ ਕਰਕੇ ਤੇ ਆਇਆ ਮੈਂ ਤੇ ਮੈਂ ਆਹ ਮੈਨੂੰ ਦੇਖ ਗਿਆ। ਅੱਛਾ, ਤੇ ਪਾ ਲਿਆ ਇਹ ਐਕਸਰਸਾਈਜ਼ ਵਾਲੇ ਪਾਸੇ ਹੀ, ਉੱਧਰ ਵੀ ਹੋਰ ਵਾਲੀ ਥਾਂ ਹੈ ਨਹੀਂ ਤੇ ਉੱਧਰ ਹੀ ਅਸੀਂ ਕੋਟ ਜੇ ਰੱਖੇ ਹੋਏ ਥੋੜ੍ਹੇ ਜਿਹੇ, ਉਹਦੇ 'ਚ ਮੈਂ ਦੇਖਿਆ ਵੀ ਦੂਜਿਆਂ ਦੇ ਨਾਲ ਮੇਰੇ ਵਾਲਾ ਵੀ ਪਿਆ, ਮੈਂ ਕਿਹਾ ਰਾਹ ਪਾਉਣੇ ਅੱਜ, ਅਤੇ ਆਹ ਪੈਂਟ ਮੈਂ 1.5 ਸਾਲ ਹੋ ਗਿਆ, ਸਾਲ ਕੁ ਹੋ ਗਿਆ ਉਦੋਂ ਲਈ ਸੀ, 1.5 ਸਾਲ ਹੋ ਗਿਆ, ਮੈਂ ਕਿਹਾ ਚੱਲ ਆ ਪਾ ਲੈਂਦੇ। ਕਾਲੀ ਟੀ ਸ਼ਰਟ ਆ ਮੈਂ ਪਾਈ ਹੋਈ ਸੀ ਕਿ ਜੇ ਤੂੰ ਇੰਟਰਵਿਊ ਦੇਖੀ ਹੋਵੇ ਪਰਸੋਂ ਚੌਥੇ ਵਾਲੀ, ਮੈਂ ਦੇਖੀ ਇੱਕ ਪੈਂਟ ਵੀ ਗ੍ਰੇ ਨਾਲ ਪਾਈ ਸੀ, ਪਤਾ ਨਹੀਂ ਨਾਲ ਉਦੋਂ ਵੀ ਤੁਸੀਂ ਬਲੈਕ ਪਾਈ ਹੋਈ ਸੀ, ਟੀ ਸ਼ਰਟ ਹੀ ਪਾਈ ਸੀ ਸ਼ਾਇਦ। ਬਸ ਉਹ ਆਹੀ ਆ ਫਿਰ, ਇਹ ਉਹੀ ਮੈਂ ਟੀ ਸ਼ਰਟ ਸਾਕੇ ਵਾਲੀ ਸੈਂਟ ਜਾਂ ਲਾ, ਅੱਜ ਤੁਹਾਡੇ ਆਊਟਫਿਟ ਦੇ ਨਾਲ ਜਾ ਰਹੀ ਹੈ ਨਾ ਬਲੈਕ। ਹਾਂ ਦੇਖੋ ਉਹ ਤਾਂ ਹੈ ਵੀ ਰੋਜ਼ ਬਾਲੇ ਤਿਆਰ ਹੋਣੇ ਚਾਹੀਦੇ। ਮੈਂ ਤਾਂ ਜਦੋਂ ਤੁਹਾਨੂੰ ਦੇਖਿਆ ਤੇ ਮੈਂ ਤਾਂ ਬੜਾ ਖੁਸ਼ ਹੋ ਗਿਆ ਵੀ ਅੱਜ ਤਾਂ ਪ੍ਰਿੰਸ ਭਾਜੀ ਪੂਰੇ ਤਿਆਰ ਹੋ ਗਏ ਨੇ, ਖੁਸ਼ ਹੀ ਰਹਿ ਸਾਡੇ ਇੰਟਰਵਿਊ ਲਈ, ਫੁੱਲ ਵਧੀਆ ਫੋਟੋਜ਼ ਆਣੀਆਂ ਨੇ ਤੇ ਫਰੇਮ ਵਧੀਆ ਆਏਗਾ। ਹਾਂ ਤੇ ਵਧੀਆ ਨਹੀਂ ਆਇਆ ਫਰੇਮ? ਬਿਲਕੁਲ ਵਧੀਆ ਆਇਆ, ਫੋਟੋਆਂ ਨਹੀਂ ਆਈਆਂ। ਹੁਣ ਜੇ 12 ਸਾਲ ਪੁਰਾਣੀ ਮੈਂ ਸਾਂਭ ਕੇ ਰੱਖੀ ਆ, ਮੈਨੂੰ ਇਹ ਆਦਤ ਹੈ ਵੀ ਯਾਰ ਪੈਸੇ ਲੱਗੇ ਆ ਉਹ ਕਰਕੇ, ਔਰ ਤੁਹਾਨੂੰ ਕੁਛ ਚੀਜ਼ਾਂ ਚੰਗੀਆਂ ਲੱਗਦੀਆਂ ਹੁੰਦੀਆਂ। ਹੁਣ ਤੂੰ ਦੇਖ ਲੈ ਵੀ ਮੈਂ ਇੱਕ ਕੱਪੜੇ ਤੋਂ 12 ਸਾਲ ਹੋ ਗਏ ਬੋਰ ਨਹੀਂ ਹੋਇਆ, ਤੇ ਫਿਰ ਜਿਹੜੀ ਮੇਰੀ ਜ਼ਿੰਦਗੀ ਆ, ਮੇਰੀ ਲਾਈਫ ਹੈ, ਐਕਟਿੰਗ, ਉਹ ਸਾਰਾ ਕੁਛ, ਮੈਂ ਉਹਦੇ ਤੋਂ ਕਿਵੇਂ ਹੋ ਜਾਊਗਾ? ਨਹੀਂ ਪਰ ਕੱਪੜਾ ਤੁਸੀਂ ਪਿਛਲੇ 12 ਸਾਲਾਂ ਤੋਂ ਰੋਜ਼ ਨਹੀਂ ਨਾ ਪਾ ਰਹੇ। ਮੈਂ ਨੰਗਾ ਥੋੜ੍ਹੀ ਰਹਿੰਦਾ? ਨਹੀਂ ਮਤਲਬ ਇਹ ਕੱਪੜਾ ਨਹੀਂ ਨਾ ਪਾ ਰਹੇ ਯਾਰ, ਦੱਸ ਲੈ, ਗੱਲ ਤਾਂ ਵੀ ਪੈਂਦਾ ਹੀ ਹੋਊਗਾ ਇਹ, ਜੇ ਇੰਨਾ ਸਾਂਭਿਆ ਹੋਇਆ ਨਾਲ ਰੱਖਦਾ ਮੈਂ। ਅੱਛਾ, ਹਾਂ, ਸੋ ਕਦੇ ਨਹੀਂ ਐਕਟਿੰਗ ਤੋਂ ਬੋਲ ਰਹੇ, ਇਹ ਤੁਹਾਡਾ ਕਹਿਣਾ? ਦੇਖੋ ਇਹ ਆਪਦੇ ਸਿਰ 'ਤੇ ਹੁੰਦਾ ਬੰਦੇ ਦੇ, ਠੀਕ ਹੈ, ਜਿਹਨੂੰ ਤੁਸੀਂ ਲਾਈਫ ਮੰਨੀ ਬੈਠੇ ਆ। ਮੈਂ ਜ਼ਿੰਦਗੀ ਤੋਂ ਬੋਰ ਹੋਇਆ? ਜ਼ਿੰਦਗੀ ਤੋਂ ਬੋਰ ਜੇ ਹੋ ਗਏ ਤਾਂ ਫਿਰ ਤਾਂ ਖੁਦ ਦੇ ਸੁਸਾਈਡ ਕਰੇਗਾ। ਬਿਲਕੁਲ। ਹਾਂ ਤੇ ਫਿਰ ਕਿਉਂ ਸੁਸਾਈਡ ਕਿਉਂ ਕਰਨੀ ਬਈ? ਮਜ਼ਾ ਰੱਬ ਨੇ ਜ਼ਿੰਦਗੀ ਦਿੱਤੀ, ਦੁਨੀਆ ਦਿੱਤੀ, ਔਰ ਆਪਾਂ ਤਾਂ ਐਡੇ ਕਰਮਾਂ ਵਾਲੇ ਬੰਦੇ ਹਾਂ ਜਿਨ੍ਹਾਂ ਨੂੰ ਆਹ ਰੰਗੀਨੀਆਂ ਭਰੀ ਅੱਡੋ ਅੱਡ ਲਾਈਟਾਂ ਭਰੀ ਪੂਰੀ ਡਿਸਕੋ ਟੈਪ ਲਾਈਫ ਦਿੱਤੀ ਹੈ। ਜਿਹੜੇ ਸ਼ੌਂਕ ਸੀਗੇ ਉਹ ਪ੍ਰੋਫੈਸ਼ਨ ਬਣ ਗਏ ਆਪਣੇ। ਪਿੱਛੇ ਮੈਂ ਬੀਰ ਸਿੰਘ ਹੋਰਾਂ ਦੀ ਇੰਟਰਵਿਊ ਕੀਤੀ ਅਤੇ ਮੈਂ ਉਹਨਾਂ ਨੂੰ ਮਤਲਬ ਇਹੀ ਆਪਾਂ ਜ਼ਿੰਦਗੀ ਤੋਂ ਬੋਰ ਹੋਣ ਦੀ ਗੱਲ ਕਰ ਰਿਹਾ ਨਾ ਹੁਣ, ਅਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਵੇਂ ਕਈ ਲੋਕ ਇੱਦਾਂ ਕਹਿੰਦੇ ਆ ਕਿ, ਪਿੱਛੇ ਮੈਂ ਇੱਕ ਵੀਡੀਓ ਦੇਖੀ ਅਤੇ ਉਹਦੇ 'ਚ ਇੱਕ ਕੁੜੀ ਕਹਿੰਦੀ ਵੀ ਮੈਨੂੰ ਇਸ ਖਿਆਲ ਦੇ ਨਾਲ ਵੀ ਥਕਾਨ ਹੋ ਜਾਂਦੀ ਹੈ ਵੀ ਹੁਣ ਸਾਰੀ ਉਮਰ ਕੰਮ ਕਰਨਾ ਪੈਣਾ ਸਿਰਫ ਜ਼ਿੰਦਾ ਰਹਿਣ ਲਈ। ਵੀ ਜਿਵੇਂ ਕਈ ਲੋਕ ਆਪਣੀ ਲਾਈਫ ਤੋਂ ਮਤਲਬ ਜੇ ਆਪਾਂ ਥੋੜ੍ਹਾ ਜਿਹਾ ਥੋਟ ਦਈਏ ਵੀ ਜੇ ਆਪਾਂ ਨੂੰ ਆਪਣਾ ਕੰਮ ਨਹੀਂ ਪਸੰਦ ਹੈਗਾ ਪਰ ਫਿਰ ਵੀ ਆਪਾਂ ਉਹ ਕਰ ਰਹੇ ਹਾਂ ਸਿਰਫ ਜ਼ਿੰਦਾ ਰਹਿਣ ਲਈ, ਮਤਲਬ ਕੋਈ ਉਹ ਸਾਡੀ ਅਚੀਵਮੈਂਟ ਨਹੀਂ ਹੈਗੀ ਅਤੇ ਕੋਈ ਆਪਾਂ ਉਹਦੇ ਨਾਲ ਸਾਨੂੰ ਮਿਲਣਾ ਨਹੀਂ ਹੈਗਾ ਸਿਰਫ ਜ਼ਿੰਦਾ ਹੀ ਰਹਿਣਾ ਆਪਾਂ, ਸੋ ਉਹਦੇ ਲਈ ਵੀ ਸਾਨੂੰ ਕੰਮ ਕਰਨਾ ਪੈਣਾ। ਸੋ ਉਹ ਇੱਕ ਖਿਆਲ ਦੇ ਨਾਲ ਵੀ ਥਕਾਨ ਹੋ ਜਾਂਦੀ ਵੀ ਜਦੋਂ ਤੇ ਉਹ ਕਹਿੰਦੇ ਕਿ ਜੇ ਐਗਜ਼ਿਸਟੈਂਸ ਤੁਹਾਡੀ ਬੋਝ ਬਣ ਜਾਏ ਅਤੇ ਫਿਰ ਉਹ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਹੈਗਾ। ਹਾਂ ਉਹ ਦੇਖੋ ਅੱਡੋ ਅੱਡ ਹੈ, ਹੁਣ ਮੈਂ ਕੋਈ ਬਹੁਤਾ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਵੀ ਮੈਂ ਇਹਦੇ 'ਤੇ 15 ਮਿੰਟ ਬੋਲ ਸਕਾਂ, ਮੈਨੂੰ ਜਿਹੜੀ ਗੱਲ ਤਾਂ ਮੈਨੂੰ ਨਹੀਂ ਪਤਾ ਉਹਦੇ 'ਚ ਫਿਰ ਮੇਰੇ ਤੋਂ ਜ਼ਿਆਦਾ ਦੱਸਿਆ ਨਹੀਂ ਜਾ ਸਕਦਾ। ਤੁਸੀਂ ਵੀ ਮੈਨੂੰ
ਐਂ ਲੱਗਦਾ ਵੀ ਮੈਂ ਨਾ ਆਪਦੇ ਆਪ ਨੂੰ ਰਜਾ ਜੇ ਲੈਂਦਾ। ਰਜਾ ਕਿੱਦਾਂ? ਵੀ ਬਿਜ਼ੀ ਕਰਨਾ ਆਉਂਦਾ ਮੈਨੂੰ ਆਪਦੇ ਆਪ, ਵੀ ਮੈਂ ਕਦੇ ਕਿਤਾਬ ਪੜ੍ਹਨ ਲੱਗ ਗਿਆ, ਆਹ ਨਹੀਂ ਤੇ ਚੱਲ ਐਂ ਕਰ ਲਓ, ਅੱਛਾ ਵੇਚਦੀ ਜੇ ਟਾਈਮ ਵਿਹਲਾ ਹੈਗਾ ਤੇ ਜਿਵੇਂ ਹੁਣ ਪਲਸਤਰ ਲਿਖ ਕੇ ਦੇਤੀ ਚੁਪਾਲ ਵਾਲਿਆਂ ਨੂੰ, ਠੀਕ ਹੈ, ਉਹ ਲਿਖਣ ਲੱਗ ਗਿਆ, ਉਹ ਕਰਾਉਣ ਲੱਗ ਗਿਆ, ਮਿੱਤਰ ਬੇਲੀ ਸੀ ਸਾਰੇ, ਉਹ ਉਹਨਾਂ ਕੋਲੇ ਜਾ ਵੜਦਾ ਸੀ, ਠੀਕ ਹੈ, ਹੁਣ ਵੀ ਸ਼ਿਕਾਰੀ ਥਰੀ ਲਿਖਣ ਲੱਗ ਗਿਆ, ਪੰਛੀ ਟੂ ਸ਼ੁਰੂ ਕਰ ਲਈ, ਅਤੇ ਇਹ ਮੇਰੇ ਫਾਦਰ ਸਾਹਿਬ ਨੇ ਗੱਲ ਸਿਖਾਈ ਸੀ ਵੀ ਦੇਖ ਤੇਰਾ ਇਹ ਕੰਮ ਹੈ, ਤੇਰੀ ਇਹ ਦੁਕਾਨਦਾਰੀ ਹੈ, ਕੱਲ੍ਹ ਨੂੰ ਜਦੋਂ ਮੈਂ ਰਾਈਟਿੰਗ 'ਚ ਪ੍ਰੋਪਰ ਸੀ ਵਿੱਚ, ਕੱਲ੍ਹ ਨੂੰ ਤੇਰੇ ਕੋਲ ਆਵੇ ਸੌਦਾ ਪਿਆ ਹੋਣਾ ਚਾਹੀਦਾ, ਪੰਜ ਚਾਰ ਚੀਜ਼ਾਂ ਤਾਂ ਲਿਖ ਕੇ ਰੱਖਾਂਗਾ, ਤੁਸੀਂ ਆਪਣੇ ਆਪ ਨੂੰ ਤਿਆਰ ਕਰ, ਤੈਨੂੰ ਅੱਜ ਨਹੀਂ ਕੋਈ ਪੈਸਾ ਮਿਲਦਾ, ਮੰਨ ਲਾ ਵੀ ਤੂੰ ਲਿਖਣ ਲੱਗਿਆ, ਕਿਸੇ ਨੇ ਕੋਈ ਚੀਜ਼ ਮੰਗੀ ਨਹੀਂ, ਵੀ ਤੇਰਾ ਜੀ ਨਹੀਂ ਕਰਦਾ, ਮੈਂ ਡੈਡੀ ਕਿਹਾ, ਮੈਂ ਕਿਹਾ ਕੋਈ ਪੈਸੇ ਪੂਸੇ ਦੇਵੇ ਫਿਰ ਮੈਂ ਸ਼ੁਰੂ ਕਰਾਂ, ਕਹਿੰਦੇ ਯਾਰ ਕਾਹਦੇ ਤੂੰ, ਜਦੋਂ ਕੋਈ ਗੱਲ ਕਰੇ ਤੂੰ ਪਹਿਲਾਂ ਇਸ ਗੱਲ 'ਚ ਟਾਈਮ ਲਾਵੇਂ, ਹਾਂਜੀ ਕਰਦੇ ਹਾਂ, ਤੇ ਜੇ ਤੇਰੇ ਦਿਮਾਗ 'ਚ ਤੇਰੇ ਕੋਲ ਲਿਖੀਆਂ ਪਈਆਂ ਚੀਜ਼ਾਂ ਬਾਹਲਾ ਨਾਂ ਡਿਟੇਲ 'ਚ ਲਿਖ, ਥੋੜ੍ਹਾ ਥੋੜ੍ਹਾ ਕਰਕੇ ਲੈ ਲਾ, ਹਾਂਜੀ, ਫਿਰ ਉਹ ਤੁਹਾਡੇ ਚੱਲਦੀਆਂ ਵੀ ਰਹਿੰਦੀਆਂ, ਤੁਹਾਨੂੰ ਫੁਰਦੀਆਂ ਰਹਿੰਦੀਆਂ, ਸੋਹਦੀਆਂ ਰਹਿੰਦੀਆਂ। ਹੁਣ ਆ ਪਿੱਛੇ ਜੇ ਮੈਂ ਜਿਹੜਾ ਸੀਗਾ ਕਿਤੇ ਅਸੀਂ ਗਏ 10-12 ਦਿਨ, ਉੱਦੇ ਮੈਂ ਨਜ਼ਮਾਂ ਲਿਖਣੀਆਂ ਸ਼ੁਰੂ ਕੀਤੀਆਂ, ਵੀ ਮੈਂ ਇੱਦੋਂ ਅਗਲਾ ਰੁਝਾਨ ਤੁਹਾਨੂੰ ਮੈਂ ਦੱਸਦਾ, ਮੈਂ ਆਪਦਾ ਅਗਲਾ ਇਹ ਸਿਸਟਮ ਤਿਆਰ ਕਰੀ ਜਾਂਦਾ ਵੀ ਇੱਕ ਮੈਂ ਮਾਈਕ ਲੈ ਕੇ ਆਉਣਾ ਅਤੇ ਇੱਕ ਲਿਆ ਕੇ, ਅਤੇ ਵੀ ਮੈਂ ਨਾ ਬੈਠ ਕੇ ਨਜ਼ਮਾਂ ਵਗੈਰਾ ਆਪਦੀ ਆਵਾਜ਼ 'ਚ, ਇਹ ਨਹੀਂ ਮੈਂ ਕਿਸੇ ਨੂੰ ਦੇਣੀਆਂ ਕਰਨੀਆਂ, ਵੈਸੇ ਹੀ ਰਿਕਾਰਡ ਕਰਿਆ ਕਰਨੀਆਂ। ਅੱਛਾ, ਹਾਂ, ਵੀ ਮੈਨੂੰ ਜਿਵੇਂ ਹੈਗਾ ਸ਼ੌਂਕ ਲਿਖਣ ਦਾ, ਹੈ ਨਾ, ਵੀ ਜ਼ਿੰਦਗੀ ਦੇ ਗਰਭ 'ਚ ਹਜੇ ਅਸੀਂ ਜੰਮੇ ਨਹੀਂ, ਚੱਲ ਰਹੇ ਨੇ ਤੂਫਾਨ ਥੰਮੇ ਨਹੀਂ, ਜ਼ਿੰਦਗੀ ਉਹ ਜ਼ਿੰਦਗੀ ਕੀ ਤਰ੍ਹਾਂ ਅਸੀਂ ਨਾ ਲਈਏ, ਹੈ ਕਹੀਏ ਸੀ ਕਹੀਏ ਹੋਰ ਕਿਤੇ ਨੂੰ ਜਾਂ ਕਹੀਏ, ਅੱਗੇ ਅੱਗੇ ਭੱਜਦੀ ਜਾਵੇਂ ਹੱਥ ਸਾਡੇ ਨਾ ਆਵੇਂ ਨਹੀਂ, ਪਿੱਛੇ ਮੁੜ ਕੇ ਜੀਭਾਂ ਕੱਢ ਕੇ ਗੂਠੇ ਤੂੰ ਚੜਾਵੇਂ ਨਹੀਂ, ਚਾਹੇ ਪਲਾਂਘਾਂ ਕਿੱਡੀਆਂ ਭਰੀਏ ਫਿਰ ਵੀ ਪਿੱਛੇ ਹੀ ਰਹੀਏ। ਇਹ ਮੇਰਾ ਨਾਟਕ ਸੀਗਾ ਚੰਦ ਜਦੋਂ ਰੋਟੀ ਲੱਗਦਾ ਹੈ, ਉਹਦੇ ਵਿੱਚ ਮੈਂ ਇਹਨੂੰ ਰੱਖਿਆ ਸੀ। ਫਿਰ ਮੈਂ ਕਹਾਣੀਆਂ, ਮੇਰੀ ਪੱਕਾ ਗਾਹਕ ਸੀ ਬੂਟ ਸੀ, ਉਹ ਅਖਬਾਰਾਂ 'ਚ ਦੋ ਹੀ ਕਹਾਣੀਆਂ ਆਈਆਂ। ਅੱਛਾ, ਹਾਂ, ਅਤੇ ਮੈਨੂੰ ਪੱਕਾ ਗਾਹਕ ਕਹਾਣੀ ਪੜ੍ਹ ਕੇ ਮੈਨੂੰ ਰੋਂਦਿਆਂ ਦੇ ਬਹੁਤ ਜ਼ਿਆਦਾ, ਜਿੰਨੇ ਵੀ ਫੋਨ ਹਫ਼ਤੇ 'ਚ ਜੇ 150-200 ਫੋਨ ਆਇਆ ਮੇਰਾ, ਅਤੇ ਉਹ ਸਾਰੇ ਰੋਂਦੇ ਹੀ ਸੀ। ਫਿਰ ਮੈਂ ਲਿਖੀਆਂ ਨਹੀਂ, ਉਹ ਥੋੜ੍ਹੀਆਂ ਜਿਹੀਆਂ ਉਹ ਹੁੰਦੀਆਂ ਮੇਰੀਆਂ ਹੋਰ ਕਿਸਮ ਦੀਆਂ ਕਹਾਣੀਆਂ, ਹੈ ਨਾ, ਅਤੇ ਹੁਣ ਮੈਂ ਮੇਰੇ ਕੋਲ ਕਹਾਣੀਆਂ ਪਈਆਂ, ਮੈਂ VCR ਚੌਲ ਉਹ ਬਚਪਨ ਤੋਂ ਲੈ ਕੇ ਮੈਂ 1.5-1.5 2-2, 3-3 ਸਫ਼ਿਆਂ ਦੀਆਂ ਕਹਾਣੀਆਂ ਲਿਖੀਆਂ, 40 ਕੁ ਹੋ ਗਈਆਂ। ਉਹ ਪਹਿਲਾਂ ਮੈਂ ਕਹਿੰਦੇ ਮੈਂ ਬੁੱਕ 'ਚ ਪਾ ਲਾਂ, ਫਿਰ ਮੈਂ ਕਿਹਾ ਚੱਲ ਬੁੱਕ ਵਾਲਾ ਵੀ ਕਰ ਲੂੰਗਾ, ਨਾਲ ਨਾਲ ਪੜ੍ਹ ਕੇ ਰਿਕਾਰਡ ਵੀ ਮੈਂ ਕਹਾਣੀ ਸੁਣਾਇਆ ਕਰੂੰ, ਬੋਲੂੰਗਾ ਪਿੱਛੇ ਥੋੜ੍ਹਾ ਜਿਹਾ ਲਾਈਟ ਜਾਂ ਮਿਊਜ਼ਿਕ ਕਰਾ ਕੇ ਇੱਕ ਜ਼ੋਨ 'ਚ ਲਿਜਾਣ ਲਈ। ਇਹ ਨਹੀਂ ਵੀ ਮੈਂ ਕਿਤੇ ਰੇਡੀਓ ਜਾਂ ਕਿਤੇ ਉਹ ਕਰਨਾ, ਮੈਂ ਸਿਰਫ ਆਪਦੇ ਲਈ ਕਰਨਾ ਵੀ ਮੈਂ ਉਹ ਚੀਜ਼ਾਂ ਸਾਂਭ ਲੈਣੀਆਂ, ਉਹ ਮੇਰੇ ਕੋਲ ਹੋਣਗੀਆਂ, ਵੀ ਜੇ ਮੇਰੇ ਕੋਲ ਕਿਤੇ ਘੰਟਾ ਹੋਇਆ ਕਰੂਗਾ 2 ਘੰਟੇ ਤਾਂ ਵੀ ਆਪਾਂ ਉਹ ਕਰਿਆ ਕਰਾਂਗੇ। ਐਂਡ ਆਈ ਐਮ ਸ਼ੋਰ ਦਰਸ਼ਕ ਵੀ ਇਹ ਤੁਹਾਡੀ ਜਿਹੜੀ ਇਹ ਸਾਈਡ ਹੈ ਇਹਦਾ ਹਿੱਸਾ ਬਣਨਾ ਚਾਹਣਗੇ। ਤੁਸੀਂ ਕਹਿ ਰਹੇ ਹੋ ਕਿ ਮੈਂ ਅੱਗੇ ਨਹੀਂ ਦੇਣੀ ਆ ਕਿਸੇ ਨੂੰ, ਪਰ ਦਰਸ਼ਕ ਚਾਹਣਗੇ ਵੀ ਉਹਨਾਂ ਤੱਕ ਇਹ ਸਾਰਾ ਕੁਛ ਪਹੁੰਚੇ। ਹਾਂ, ਚਲੋ ਕਿਤਾਬ ਜਾਂ ਹੋਰ ਉਵੇਂ ਵੀ ਪਹੁੰਚੇ ਦਾ ਇਹ ਹੈ ਵੀ ਅੱਗੇ ਜਾ ਕੇ ਜੇ ਕਿਤੇ ਆਪਾਂ ਨੂੰ ਲੱਗਦਾ ਵੀ ਯਾਰ ਹੁਣ ਵੀ ਆਹ ਚੀਜ਼ ਵੀ ਸਾਰਿਆਂ ਨੂੰ ਵੀ ਤੁਹਾਡਾ ਭਰਾ ਲਿਖਦਾ ਵੀ, ਕਿਉਂਕਿ ਮੈਂ ਗੁਲਜ਼ਾਰ ਸਾਹਿਬ ਬਹੁਤ ਜ਼ਿਆਦਾ ਸੁਣਿਆ, ਬਹੁਤ ਆਪਾਂ ਤਕੜਾ ਮਾਹੌਲ ਗੁਲਜ਼ਾਰ ਸਾਹਿਬ ਦਾ ਫੈਨ ਆਪਾਂ, ਅਤੇ ਉਹ ਆਵਾਜ਼ ਮੇਰੀ ਥੋੜ੍ਹੀ ਜਿਹੀ ਮੈਨੂੰ ਕਹਿੰਦੇ ਵੀ ਉਵੇਂ ਮਾਹੌਲ ਹੈ, ਨਜ਼ਮਾਂ ਨੁਜ਼ਮਾਂ ਉਹ ਤਾਂ ਕਰਕੇ ਆ ਮੈਂ ਗੁਲਜ਼ਾਰ ਸਾਹਿਬ ਸੁਣਦਾ ਹੁੰਦਾ, ਹੈ ਨਾ, ਉਹ ਜਿਹੜੀਆਂ ਜਿੰਨੀਆਂ ਬੋਲਦੇ ਉਸ ਫੀਲ 'ਚ ਥੋੜ੍ਹੀਆਂ ਜਿਹੀਆਂ ਚਾਹੁੰਦਾ ਵੀ ਰਿਕਾਰਡ ਰਿਕੂਰਡ ਕਰਕੇ ਰੱਖੂ।
ਗੱਲਾਂ ਤਾਂ ਬਹੁਤ ਸਾਰੀਆਂ ਨੇ, ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਆਪਾਂ ਜਿੱਥੋਂ ਤੁਰੇ ਸੀ ਉੱਥੇ ਪਹੁੰਚ ਗਏ ਹਾਂ ਜੀ ਜੀ, ਤੇ ਹੁਣ ਆਪਾਂ ਨੂੰ ਵਾਪਸ ਜਾਣਾ ਪੈਣਾ, ਪਰ ਉਸ ਤੋਂ ਪਹਿਲਾਂ ਆਪਾਂ 9 ਕੁਐਸਚਨ ਵਾਲਾ ਜਿਹੜਾ ਸੈਗਮੈਂਟ ਹੈ ਨਾ ਕੁਇਕ ਉਹ ਕਰ ਲੈਂਦੇ ਹਾਂ। ਮੈਂ ਫਟਾਫਟ ਤੁਹਾਨੂੰ ਪੁੱਛਾਂਗਾ ਜੀ, ਤੇ ਤੁਸੀਂ ਬਸ ਇੱਕ ਇੱਕ ਅੱਖਰ ਜਾਂ ਇੱਕ ਇੱਕ ਲਾਈਨ ਦੇ ਵਿੱਚ ਉਹਨਾਂ ਦੇ ਫਟਾਫਟ ਜਵਾਬ ਦੇ ਦਿਓ। ਤੁਸੀਂ ਟਰਾਈ ਕਰੋ ਇਸ ਕੈਮਰੇ ਵੱਲ ਦੇਖਿਆ ਜੀ। ਓਕੇ, ਸੋ ਪਹਿਲਾ ਸਵਾਲ ਹੈ, ਸਰਦਾਰਸ 9 ਕੁਐਸਚਨਸ ਟੂ ਪ੍ਰਿੰਸ ਕਮਲਜੀਤ ਸਿੰਘ, ਸਰ ਆਰ ਯੂ ਰੈਡੀ? ਹਾਂਜੀ ਹਾਂਜੀ। ਪਹਿਲਾ ਸਵਾਲ ਹੈ, ਠੀਕ ਹੋਣੇ ਚਾਹੀਦੇ ਆ ਸਵਾਲ? ਹਾਂ, ਸਵਾਲ ਹਮੇਸ਼ਾ ਠੀਕ ਹੋਣੇ ਚਾਹੀਦੇ, ਸਵਾਲ ਠੀਕ ਹੁੰਦੇ ਆ, ਜਵਾਬ ਜਵਾਬ ਦਾ ਠੀਕ ਹੋਊਗਾ। ਚਲੋ ਪਹਿਲਾ ਸਵਾਲ ਹੈ, ਇੱਕ ਦਿਨ ਤੁਸੀਂ ਸਵੇਰੇ ਉੱਠੇ ਤੇ ਵਾਰਨਿੰਗ ਵਾਲਾ ਪੰਮਾ ਬਣ ਗਏ, ਸਭ ਤੋਂ ਪਹਿਲਾਂ ਕੀ ਕਰੋਗੇ? ਸਭ ਤੋਂ ਪਹਿਲਾਂ ਵਾਰਨਿੰਗ ਵਾਲਾ ਪੰਮਾ, ਜਿਹੜੇ ਨੇ ਮੈਡਲ ਜਿੱਤੇ ਸੀ, ਸਰਟੀਫਿਕੇਟ ਜਿੱਤੇ ਸੀਗੇ, ਸਵੇਰੇ ਦੌੜ ਲਾ ਕੇ ਆਊ। ਮਰ ਜਾਏਗਾ ਪਰ ਪੰਮਾ ਜ਼ਿੰਦਗੀ ਵਿੱਚ ਆਹ ਕੰਮ ਕਦੇ ਨਹੀਂ ਕਰੇਗਾ। ਰਾਈਟ ਬੰਦੇ ਨੂੰ, ਜਿਵੇਂ ਉਹ ਫਿਲਮਾਂ 'ਚ ਸਾਰੇ ਰੋਂਗ ਬੰਦੇ ਮਾਰਦਾ, ਅੱਛਾ, ਰਾਈਟ ਬੰਦੇ ਨੂੰ ਕਦੇ ਉਹਦੇ ਨਾਲ ਧੱਕਾ ਨਹੀਂ ਕਰੂਗਾ। ਓਕੇ, ਤੁਸੀਂ ਵਾਰਨਿੰਗ ਫਿਲਮ ਲਈ ਇੱਕ ਵੀ ਪੈਸਾ ਚਾਰਜ ਨਹੀਂ ਕੀਤਾ, ਟਰੂ ਔਰ ਫਾਲਸ? ਹਾਂ, ਵਾਰਨਿੰਗ ਦਾ ਮੈਂ ਉਹ ਸੌਂ ਹੀ ਖਾਧੀ ਹੋਈ, ਕਦੇ ਵੀ ਨਹੀਂ ਕਰਨਾ, ਪਰ ਬਾਈ ਮੈਨੂੰ ਬਹੁਤ ਦੇ ਦਿੰਦੇ ਹੁੰਦੇ ਪਿੱਛੇ, ਜੇ ਚੰਗੇ ਤਗੜੇ ਪੈਣ ਦੀ ਲੋੜ ਸੀ, ਬਾਈ ਕਹਿੰਦੇ ਕੋਈ ਗੱਲ ਨਹੀਂ, ਚੱਕਰੀ ਕੋਈ ਨਹੀਂ। ਹਾਲਾਂ ਪੰਮਾ ਪੰਜਾਬੀ ਫਿਲਮ ਹਿਸਟਰੀ ਦਾ ਸਭ ਤੋਂ ਆਈਕੋਨਿਕ ਕਿਰਦਾਰ ਹੈ, ਇਸ ਤੋਂ ਉੱਤੇ ਹੋਰ ਕੋਈ ਨਹੀਂ, ਟਰੂ ਔਰ ਫਾਲਸ? ਇਹ ਫਾਲਸ। ਕੁੜੀਆਂ ਜ਼ਿਆਦਾ ਵਾਇਲੈਂਟ ਹੁੰਦੀਆਂ ਨੇ ਜਾਂ ਮੁੰਡੇ? ਮੁੰਡੇ। ਤੁਹਾਡਾ ਇੱਕ ਝੂਠ ਜੋ ਹਰ ਬੰਦੇ ਨੂੰ ਸੱਚ ਲੱਗਦਾ ਹੈ? ਮੈਂ ਬਹੁਤ ਸਿਆਣਾ। ਜੇ ਇੱਕ ਦਿਨ ਫਿਲਮਾਂ ਕਰਦੇ ਕਰਦੇ ਪ੍ਰਿੰਸ ਕਮਲਜੀਤ ਬੋਰ ਹੋ ਗਏ ਤਾਂ ਕੀ ਕਰਨਗੇ? ਬੋਰ ਹੁੰਦੇ ਹੀ ਨਹੀਂ ਆਪਾਂ। ਪ੍ਰਿੰਸ ਕਮਲਜੀਤ ਨੂੰ ਪਿਆਰ ਤਾਂ ਕਰਨਾ ਆਉਂਦਾ ਹੈ ਪਰ ਉਹਦਾ ਇਜ਼ਹਾਰ ਨਹੀਂ, ਟਰੂ ਔਰ ਫਾਲਸ? ਫਾਲਸ। ਇੱਕ ਪੰਜਾਬੀ ਫਿਲਮ ਜਿਸ ਨੂੰ ਉਸਦਾ ਬਣਦਾ ਹੱਕ ਨਹੀਂ ਮਿਲਿਆ? ਹਰਜੀਤਾ। ਜ਼ਿੰਦਾ ਹੋਣ ਦੀ ਸਭ ਤੋਂ ਵੱਡੀ ਨਿਸ਼ਾਨੀ ਕੀ ਹੈ? ਖੁਸ਼। ਪੰਮੇ ਦੀ ਇੱਕ ਕੁਆਲਿਟੀ ਜੋ ਸਾਬਿਤ ਕਰਦੀ ਹੈ ਕਿ ਉਹ ਦਿਲ ਦਾ ਮਾੜਾ ਨਹੀਂ ਹੈਗਾ? ਭੋਲਾਪਨ। ਉਹ 5 ਫਿਲਮਾਂ ਜੋ ਪ੍ਰਿੰਸ ਕਮਲਜੀਤ ਦੇ ਹਿਸਾਬ ਨਾਲ ਹਰ ਬੰਦੇ ਨੂੰ ਜ਼ਰੂਰ ਦੇਖਣੀਆਂ ਚਾਹੀਦੀਆਂ ਨੇ? ਪੁਸ਼ਪਕਾਰ, ਦਸੱਤਿਆ, ਮੰਡੀ, ਬਾਜ਼ਾਰ, ਧਰੋਕਾਲ, ਚੰਨ ਪਰਦੇਸੀ, ਲੌਂਗ ਦਾ ਲਿਸ਼ਕਾਰਾ, ਮੜੀ ਦਾ ਦੀਵਾ, ਬੈਂਡਰ ਗਵੀਨ। ਜਿਵੇਂ ਹੁਣ ਪੁਸ਼ਪਕ ਹੈ, ਮੂਕ ਫਿਲਮ ਹੈ, ਉਹਦੇ 'ਚ ਡਾਇਲੋਗ ਹੈ ਨਹੀਂ, ਕੋਈ ਕੋਈ ਵੀ ਡਾਇਲੋਗ ਹੈ ਨਹੀਂ, ਔਰ ਉਦੋਂ ਬੜੀ ਚੱਲੀ ਸੀ, ਕਮਲ ਹਸਨ ਸਾਹਿਬ ਆ ਉਹ 'ਚ। ਅਤੇ ਜਿਵੇਂ ਬੈਂਡਰ ਕਵੀਨ ਹੈ, ਇਹਦੀ ਆਪਦੀ ਦੁਨੀਆ ਸੀ ਉਸ ਸਮੇਂ ਦੇ ਵਿੱਚ, ਸ਼ੇਖਰ ਕਪੂਰ ਸਾਹਿਬ ਨੇ ਕੀਤੀ। ਧਰੋਕਾਲ, ਧਰੋਕਾਲ ਦੇ ਵਿੱਚ ਆਸ਼ੀਸ਼ ਵਿਦਿਆਰਥੀ ਸਾਹਿਬ ਔਰ ਉਹ ਕਹਾਣੀ, ਓਮਪ੍ਰੀ ਸਾਹਿਬ, ਉਹ ਸਾਰੇ। ਮੰਡੀ ਜਿਹੜੀ ਆ, ਮੇਰੀ ਭੂਆ ਜੀ ਨੇ, ਆਪਾਂ ਅਸੀਂ ਸੀਗੇ ਘਰੇ ਹੀ ਸੀ, ਅਤੇ ਉਹ ਭੂਆ ਜੀ ਕਹਿੰਦੇ ਸਮਤਾ ਪਾਟਿਲ ਅਤੇ ਹੋਰ ਸਾਰਾ। ਸ਼ਾਮ ਬੈਨੇਗਲ ਸਾਹਿਬ ਤਾਂ ਬਹੁਤ ਕਮਾਲ ਦੀਆਂ ਉਹਨਾਂ ਦੀਆਂ ਫਿਲਮਾਂ ਰਹੀਆਂ, ਹੈ ਨਾ, ਅਰਧ ਸੱਤਿਆ, ਹੋਰ ਸਾਰਾ ਵੀ। ਜਿਹੜੇ ਬੰਦਿਆਂ ਨੂੰ ਐਂ ਲੱਗਦਾ ਵੀ ਮੈਂ ਠੀਕ ਲੱਗਦਾ, ਉਹ ਸਾਰੇ ਦੇਖਣ। ਬਹੁਤ ਵਧੀਆ। ਸੋ ਇਸੇ ਦੇ ਨਾਲ ਆਪਾਂ ਅੰਜਾਮ ਵੱਲ ਪਹੁੰਚ ਗਏ ਹਾਂ, ਬਸ ਸਬਸਕ੍ਰਾਈਬ ਅਪੀਲ ਕਰ ਦਿਓ। ਹਾਂਜੀ, ਆ ਆਪਣਾ ਚੈਨਲ ਆ ਵੀਰੇ ਦਾ, ਸਰਦਾਰ ਟੇਕ, ਸਰਦਾਰ ਟੇਕ, ਅਤੇ ਇਹਨੂੰ ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰੋ। ਥੈਂਕ ਯੂ।